नमस्कार, चमकते सितारे प्रोग्राम तुहाडा स्वागत है। मैं हाँ दविंदर वर्मा। डेट ऑफ बर्थ ते टाइम तुरंत तुहाडी समस्या दा हल। जदों किसे दी फोन कॉल लगदी, टीवी दी वॉल्यूम घट रखनी, टीवी तो दूर रहना। मैं ये दसना चाहना कि जिन्हें भी भैन भरा साडा प्रोग्राम देख रहे हैं, 28 तरीक का मिलन का जिहड़ा समा है, एक दिन का दिल्ली दे विच हैगा। आपकी अपॉइंटमेंट जिहड़ी है, जिन्हां ने टाइम फिक्स होए है, वह आपका टाइम नाल आपका टाइम लै लैन। क्योंकि कई बार की होंदा है कि बंदा ट्रैफिक दे मारा लेट आंदा है ते टाइम ना किसे दा मिस हो जाए। हेलो हेलो, सत श्री अकाल जी। सत श्री अकाल जी। हां जी, 24 नवंबर 1989। 24 नवंबर 1989 जन्म दा टाइम जी। जन्म दा टाइम वीर जी सवेर दा ही है, वैसे टाइम ते याद करो 89। हां जी, की पूछना चाहंदे हो जी? हां जी, बेटी है जी, इन रिश्ते की जिथे गल चलती है ना, विच रुक जाती है, चल मतलब रिश्ता नहीं हो रहा इनका। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅਸੀਂ ਕਰਨਾਲ ਤੋਂ ਵੀਰ ਜੀ। ਤੇਵਾ ਮਿਲ ਕੇ ਸ਼ਾਦੀ ਕਰਨੀ ਹੈ ਬੱਚੇ ਦੀ। ਠੀਕ ਹੈ ਜੀ। ਟੁੱਟੀ ਹੋਈ ਕੁਰਸੀ ਮੇਜ ਘਰੇ ਨਹੀਂ ਰੱਖਣਾ। ਹਾਂਜੀ। ਇੱਕ ਬੱਚਾ ਤੁਹਾਡਾ ਕੰਮ ਬਹੁਤ ਕਰਦਾ ਹੈ। ਹਾਂਜੀ। ਜਿਸ ਘਰ ਦੇ ਵਿੱਚ ਲੜਕੀ ਜਾਊਗੀ, ਹਾਂਜੀ, ਉਸ ਘਰ ਦੇ ਵਿੱਚ ਕਦੇ ਇਹ ਨਹੀਂ ਇਹਦੇ ਸਹੁਰੇ ਕਹੂਗੇ ਵੀ ਸਾਡੀ ਨੂੰਹ ਨੇ ਸਾਨੂੰ ਕਦੇ ਰੋਟੀ ਦੇ ਕੱਪੜੇ ਨਹੀਂ ਧੋ ਕੇ ਦਿੱਤੇ। ਠੀਕ ਹੈ ਜੀ। ਲੇਕਿਨ ਇਹਦਾ ਸਰੀਰ ਠੀਕ ਨਹੀਂ ਰਹਿੰਦਾ। ठीक है जी। 10 बंदे दा काम कल्ली करन वाली है। हां जी। सौंफ ज्यादा खाया करे। ठीक है जी। राजमा ज्यादा खाने। हां जी। तांबे दे बर्तन दा रखिया या पानी पीना, सिर ढक के रखना धुप दे विच। ठीक है जी। रह गई हुण व्याह दी गल। हां जी। व्याह दा जेड़ा योग है, बंदा है रुक जांदा है, बंदा है रुक जांदा है। हां जी। छोलियां दी दाल धार्मिक स्थान ते दान देनी। ठीक है जी। वीरवार वाले दिन दो बारी। हाँ जी, महीने महीने बाद। अच्छा ठीक है। आ 10-15 दिन कोई गल नहीं करनी। हाँ जी। 15 दिन कोई गल नहीं करनी। हाँ जी। आज मान के चलो 26 तरीक होगी, 27। हाँ जी। ठीक है जी, आपा गले दी तोरांगे 14 जनवरी तो बाद। ठीक है जी। ठीक हो गया जी। हाँ जी। एक नारियल जल प्रवाह करना है। हाँ जी। केड़े वार? वार कोई भी होवे। ठीक है जी। चंगे माड़े बंदे दे मगर ना लगे। ठीक है। बच्चे नू किसे रिश्तेदार दे घरे नहीं जान देना। हाँ जी। किसे सहेली कोले नहीं जान देना। ठीक है जी। जे जाना ते नाल जाना। ठीक है जी। ते रोटी रसोई खानी। जय श्री राम। ठीक है। हेलो हेलो। हाँ जी हाँ जी, पंजी से एमपी तो बोल रहे हैं जी। हाँ जी, डेट और टाइम दसो। 15/8/1999। 15/8/1999। जन्म सुबह दा 3 बजे दा। एक मिनट जी। तुसी। हां जी, 15/8/1999। जन्म दा टाइम जी? सुबह 3 बजे। अच्छा जी, की पूछना चाहने हो? जी 10वीं क्लास च पढ़दा, वैसे पढ़ाई च बिल्कुल दिमाग नहीं गा, ते काम च दिमाग नहीं लाउंदा, कुछ चाहने कि अगे कुछ कर सकदा है कि। वार की दसे तुसी? बुधवार सी जी। राइट बिल्कुल कमजोर है जी। केड़ी जगह तो बोलते हो? एमपी से बोल रहे जी, मध्य प्रदेश से। जे तो मेरी गल गलत होवे तो फिर बोलियो। हां जी। तुहाडे व्याह नु किन्ने साल हो गए? दूजे नंबर ते तुहानू तुहाडे घर वाले दा भेत कोई नहीं। हां जी, मेरी मम्मी ने मेरे डैडी को बिल्कुल भेत नहीं गा जी। ठीक हो गया जी। इस बच्चे दे मैं फादर दी गल कर रहा। इस बच्चे दे पसीने चो स्मेल आऊगी। अच्छा जी। दूजे नंबर ते बच्चा पैसे चकदा या चकूगा, अगे अगे चोरी दी आदत वधी जाऊगी।
ਇਹਦੀ ਕੋਈ ਖੁਸ਼ੀ ਨਹੀਂ ਮਨਾਣੀ। ਹਾਂਜੀ ਇਹਨਾਂ ਦਾ ਜਿਹੜਾ ਘਰ ਹੈ ਉਹਦਾ ਬਨੇਰਾ ਜਾਂ ਥੜੀ ਟੁੱਟੀ ਹੋਈ ਹੈ। ਹਾਂਜੀ ਟੁੱਟੀ ਹੋਈ ਹੈ ਜੀ। ਠੀਕ ਹੈ ਜੀ। ਔਰ ਜਿਹੜਾ ਇਹ ਬੱਚਾ ਆ ਥੋੜਾ ਜਿਹਾ ਗਲਤ ਚੱਲ ਰਿਹਾ। ਅੱਛਾ ਜੀ। ਪਰਫਿਊਮ ਜ਼ਿਆਦਾ ਲਗਾਣਾ, ਆਲੂ ਉਬਾਲ ਕੇ ਗਾਣੂ ਖਵਾਣੇ। ਆਲੂ ਉਬਾਲ ਕੇ ਗਾਣੂ ਖਵਾਣੇ ਗਾਣੂ ਸ਼ੁੱਕਰਵਾਰ ਨੂੰ। ਅੱਛਾ ਸ਼ੁੱਕਰਵਾਰ ਨੂੰ। ਹਾਂਜੀ ਤੇ ਚਿੱਟੀ, ਮੇਰੀ ਗੱਲ ਤਾਂ ਸੁਣੋ, ਚਿੱਟੀ ਚੀਜ਼ ਦਾ ਸ਼ੁੱਕਰਵਾਰ ਦਾਨ ਦੇਣਾ ਆ। ਹਾਂਜੀ ਤੇ ਇੱਕ ਮਾਂ ਨਾਰੀਅਲ ਲਗਾਤਾਰ ਹਫ਼ਤੇ ਬਾਅਦ 15 ਦਿਨ ਬਾਅਦ ਜਲ ਪ੍ਰਵਾਹ ਕਰੀ ਜਾਵੇ, ਕੁੜੀਆਂ ਦੇ ਮਗਰ ਨਾ ਜਾਵੇ, ਕੁੜੀਆਂ ਬਾਰੇ ਨਾ ਸੋਚੇ। ਬਸ ਇਹ ਬੱਚਾ ਉਸ ਤੋਂ ਬਾਅਦ ਤੀਜੇ ਮਹੀਨੇ ਤੋਂ ਬਾਅਦ ਵਧੀਆ ਪੜ੍ਹਨ ਲੱਗ ਜਾਊਗਾ। ਜੈ ਸ਼੍ਰੀ ਰਾਮ। ਹੈਲੋ ਹੈਲੋ ਹਾਂਜੀ ਡੇਟ ਔਰ ਟਾਈਮ ਦੱਸੋ ਜੀ। ਡੇਟ ਔਰ ਟਾਈਮ ਬੋਲੋ। ਹਾਂਜੀ ਤੇ ਤਰੀਕ ਤੇ ਸਨ ਫਿਰ ਗੁਆਂਢੀਆਂ ਦੀ ਕੋਲ ਲਾ ਲਓ। ਹੁਣ ਮੈਂ ਜਾਦੂਗਰ ਤਾਂ ਹੈ ਨੀ ਗਾ ਵੀ ਤਰੀਕ ਵੀ ਆਪੇ ਬੁਲਾ ਲਾ ਸਨ ਵੀ ਲੱਭ ਲਾ ਜਾਂ ਬਿਲਕੁਲ ਨਾ ਦੱਸਦੇ ਤੁਹਾਨੂੰ ਬਗੈਰ ਮਤਲਬ ਤੋਂ ਦੱਸ ਦਿੰਦਾ ਮੈਂ। ਜੈ ਸ਼੍ਰੀ ਰਾਮ। ਮੈਂ ਇਹ ਦੱਸਣਾ ਚਾਹੁੰਦਾ ਜਿਨ੍ਹਾਂ ਭੈਣ ਭਰਾਵਾਂ ਨੂੰ ਡੇਟ ਓਵਰ ਯਾਦ ਹੈ ਨੀ ਉਹ ਆਪਦੇ ਬਾਰੇ ਕਹਿ ਦਿਓ ਡੇਟ ਓਵਰ ਨਹੀਂ ਹੈਗੀ, ਮੈਂ ਤੁਹਾਡਾ ਪਰਫੈਕਟ ਸਭ ਕੁਝ ਦੱਸ ਦੂੰਗਾ। ਜਦੋਂ ਤੁਸੀਂ ਮੈਨੂੰ ਮਹੀਨਾ ਤਰੀਕ ਜਾਂ ਸਨ ਦੱਸਤਾ ਉਸ ਤੋਂ ਬਾਅਦ ਕੁਛ ਨਹੀਂ ਪਤਾ ਤੇ ਕਿਉਂਕਿ ਕੈਲਕੂਲੇਸ਼ਨ ਉਲਟ ਹੋ ਜਾਣੀ, ਉਹਦਾ ਦੱਸਣ ਦਾ ਕੋਈ ਫਾਇਦਾ ਨਹੀਂ। ਜੈ ਸ਼੍ਰੀ ਰਾਮ। ਹੈਲੋ ਹਾਂਜੀ ਡੇਟ ਓਵਰ ਟਾਈਮ ਦੱਸੋ। ਹੈਲੋ ਹੈਲੋ ਹਾਂਜੀ 14-6-94 14-6-94 ਜਨਮ ਦਾ ਟਾਈਮ 2:30 ਦੁਪਹਿਰੇ ਕੀ ਪੁੱਛਣਾ ਚਾਹੁੰਦੇ ਹੋ? ਪੰਡਿਤ ਜੀ ਮੈਂ ਕੰਮ ਕਰਦਾ ਸੁਨਿਆਰੇ ਦਾ ਤੇ ਬੰਦ ਹੋ ਗਿਆ। ਅੰਮ੍ਰਿਤਸਰ ਤੋਂ ਬੋਲਦਾ? ਹਾਂਜੀ। ਅੱਛਾ ਕੰਮ ਕਿੱਦਾਂ ਬੰਦ ਹੋ ਗਿਆ? ਤੁਹਾਨੂੰ ਪਤਾ ਹੀ ਹੈ ਮੰਦੇ ਮੁੰਦੇ ਪੈ ਗਏ ਹਨ ਨੋਟਾਂ ਵੱਲ ਕੇ, ਪਹਿਲਾਂ ਹੀ ਬੰਦ ਹੋਇਆ ਹੜਤਾਲਾਂ ਦਾ। ਇੱਕ ਗੱਲ ਸੁਣੋ। ਹਾਂਜੀ ਕੰਮ ਰਹਿ ਗਿਆ ਸੁਨਿਆਰੇ ਦਾ ਵੱਡੇ ਬੰਦੇ ਵਾਸਤੇ। ਹਾਂਜੀ ਲੇਬਰ ਦਾ ਕੰਮ ਖਤਮ ਹੋ ਗਿਆ। ਹਾਂਜੀ ਸਹੀ ਹੈ ਕਿ ਗਲਤ ਹੈ? ਹਾਂਜੀ ਸਹੀ ਹੈ ਸਹੀ ਹੈ ਜੀ। ਜਦੋਂ ਸੁਨਿਆਰਿਆਂ ਦੀ ਹੜਤਾਲ ਹੋਈ ਸੀ ਹਾਂਜੀ ਉਦੋਂ ਸਾਰੀ ਦੁਨੀਆ ਕਹਿੰਦੀ ਸੀ ਚੰਗਾ ਹੋ ਗਿਆ। ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਕੋਈ ਬੰਦੇ ਨੇ ਸਾਰੇ ਤਾਂ ਸਾਰੇ ਮਰ ਗਏ। ਹਾਂਜੀ ਹੁਣ ਸਾਰਿਆਂ ਦਾ ਕੰਮ ਖਰਾਬ ਹੋ ਗਿਆ ਨਾ। ਹਾਂਜੀ ਹਾਂਜੀ ਤੁਸੀਂ ਸ਼ਹਿਰ ਬਦਲ ਦਿਓ। ਹਾਂਜੀ ਤੇ ਕੰਮ ਬਦਲ ਲਓ। ਹਾਂਜੀ ਤੁਹਾਡਾ ਫਾਇਦਾ ਹੋ ਜਾਊਗਾ ਜੇ ਕੰਮ ਵੀ ਇਹ ਕਰੋਗੇ ਸ਼ਹਿਰ ਬਦਲ ਲੋਗੇ ਫਾਇਦਾ ਹੋ ਜਾਊਗਾ। ਹਾਂਜੀ ਪੰਡਿਤ ਜੀ ਮੈਂ ਪੁੱਛਣਾ ਚਾਹੁੰਦਾ ਵੀ ਮੇਰੇ ਵਾਸਤੇ ਕੋਈ ਜੋਬ ਜੋਬ ਹੈ ਸਰਕਾਰੀ? ਵੀਰੇ ਸਰਕਾਰੀ ਜੋਬ ਹੈਗੀ, ਸ਼ਹਿਰ ਛੱਡ ਦੇ ਤੇਰੇ ਸਾਰੇ ਰਸਤੇ ਖੁੱਲ ਜੂਗੇ। ਹਾਂਜੀ ਕਾਂ ਨੂੰ ਰੋਟੀ ਪਾਣੀ ਕਦੇ ਕਦੇ ਮਾਤਾ ਪਿਤਾ ਦੇ ਪੈਰੀ ਹੱਥ ਲਾਣੇ। ਹਾਂਜੀ ਚਮੜੇ ਦੀ ਚੀਜ਼ ਫ੍ਰੀ ਚ ਨਹੀਂ ਲੈਣੀ। ਠੀਕ ਹੈ ਜੀ ਕੰਮ ਦੀ ਸੈਟਿੰਗ ਤੇਰੀ ਹੋ ਜਾਊਗੀ। ਇੱਕ ਚਾਂਦੀ ਦਾ ਬਗੈਰ ਜੋੜ ਤੋਂ ਛੱਲਾ ਪਾਣਾ ਸਿੰਪਲ। ਜੈ ਸ਼੍ਰੀ ਰਾਮ। ਹੈਲੋ ਹਾਂਜੀ ਚਾਰ 1982 ਹਾਂਜੀ 10:30 AM ਦੇਖੋ ਜੀ ਇਸ ਬੱਚੇ ਦੀਆਂ ਦੋ ਮੈਰਿਜਾਂ ਦੇ ਯੋਗ ਹੈ। ਇਹ ਢਿੱਲੇ ਕੱਪੜੇ ਪਾਉਂਦਾ ਜਾਂ ਢਿੱਲਾ ਚੱਲਦਾ ਹੈ? ਢਿੱਲੇ ਕੱਪੜੇ ਪਾਉਂਦੇ ਸੀ। ਮੈਂ ਦੋ ਗੱਲਾਂ ਕਹੀਆਂ ਜੀ। ਹਾਂਜੀ ਮੈਂ ਤੁਹਾਡੀ ਕਾਲ ਨਹੀਂ ਕੱਟਦਾ। ਠੀਕ ਹੈ ਜੀ ਮੈਂ ਕਿਹਾ ਜੀ ਢਿੱਲੇ ਕੱਪੜੇ ਪਾਉਂਦਾ ਜਾਂ ਢਿੱਲਾ ਚੱਲਦਾ ਹੈ? ਠੀਕ ਹੈ ਜੀ ਦੋਨਾਂ 'ਚ ਇੱਕ ਗੱਲ ਮੇਰੀ ਸਹੀ ਹੈਗੀ ਹੈ। ਹਾਂਜੀ ਤੀਜੇ ਨੰਬਰ ਤੈਨੂੰ ਚੰਗੇ ਮਾੜੇ ਬੰਦੇ ਦੀ ਪਹਿਚਾਣ ਹੈ ਨੀਗੀ। ਠੀਕ ਹੈ ਮੈਨੂੰ ਪਛਾਣ ਨਹੀਂ ਮਾਰਿਆ। ਟੀਵੀ ਤੋਂ ਦੂਰ ਹੋ ਜਾਓ। ਹਾਂਜੀ ਮੇਰੀ ਫੋਟੋ ਬਾਅਦ 'ਚ ਦੇਖ ਲਈਓ। ਟੀਵੀ ਵਾਲੇ ਕਮਰੇ 'ਚ ਬਾਹਰ ਹੋ ਜਾਓ। ਅੱਛਾ ਜੀ ਇਹ ਬੱਚਾ ਤੁਹਾਡਾ ਚਿੜਚਿੜਾ ਜ਼ਿਆਦਾ ਹੈ, ਆਪਦੀ ਚੀਜ਼ ਰੱਖੀ ਭੁੱਲ ਜਾਂਦਾ ਹੈ,
ਡੁਪਲੀਕੇਟ ਸ਼ਾਦੀ ਕਰਕੇ ਸ਼ਾਦੀ ਕਰਨੀ ਹੈ, ਟੇਵਾ ਮਿਲ ਕੇ ਸ਼ਾਦੀ ਕਰਨੀ ਹੈ, ਬੱਚਾ ਮੰਗਲੀਕ ਹੈਗਾ ਆ, ਉਹ ਟਾਈਮ ਇਹਦਾ ਅਗਲੇ ਸਾਲ ਦੇ ਦਸਵੇਂ ਮਹੀਨੇ ਤੱਕ ਖਰਾਬ ਰਹਿਣਾ ਆ। ਕੋਈ ਕੰਮ ਇਹਦਾ ਸਿਰੇ ਨਹੀਂ ਚੜ੍ਹਨਾ, ਕਿਤੇ ਪੈਸੇ ਨਹੀਂ ਲਾਉਣੇ, ਕਿਤੇ ਵਿਆਹ ਦੀ ਗੱਲਬਾਤ ਨਾ ਚਲਾਈਓ, ਰਿਸ਼ਤਾ ਟੁੱਟ ਜਾਊਗਾ। ਰੋਟੀ ਰਸੋਈ 'ਚ ਖਾਣੀ, ਸ਼ੁੱਕਰਵਾਰ ਮੂਲੀਆਂ ਸਨ ਰੱਖ ਕੇ ਸ਼ਨੀਵਾਰ ਨੂੰ ਧਾਰਮਿਕ ਸਥਾਨ 'ਤੇ ਦਾਨ ਹਰ ਮਹੀਨੇ ਦਿੰਦੇ ਰਹਿਣਾ। ਲੜਾਈ ਝਗੜੇ ਤੋਂ ਬੱਚੇ ਨੂੰ ਦੂਰ ਰੱਖਣਾ, ਕਿਸੇ ਏਜੰਟ ਦੇ ਚੱਕਰ 'ਚ ਆ ਕੇ ਬਾਹਰ ਦੇ ਚੱਕਰ 'ਚ ਨਾ ਫਸ ਜਾਇਓ, ਪੈਸੇ ਉਹ ਵੀ ਮਰ ਜਾਊਗੇ ਤੁਹਾਡੇ। ਜੈ ਸ਼੍ਰੀ। ਹੈਲੋ, ਹੈਲੋ, ਨਮਸਕਾਰ ਪੰਡਿਤ ਜੀ। ਨਮਸਕਾਰ ਜੀ, ਕਿੰਨ ਕੋਰ ਤੋਂ ਬੋਲ ਰਹੇ ਹੋ? ਡੇਟ ਔਰ ਟਾਈਮ ਦੱਸੋ ਜਲਦੀ। 2 ਫਰਵਰੀ 1999। ਜਨਮ ਦਾ ਟਾਈਮ ਜੀ? 12:35 ਦੁਪਹਿਰ ਦੇ। 12:35 ਦੁਪਹਿਰ ਦੇ? ਹਾਂਜੀ ਹਾਂਜੀ। ਕੀ ਪੁੱਛਣਾ ਚਾਹੁੰਦੇ ਹੋ? ਸਰ, ਮੈਂ ਸਟੱਡੀ ਬਾਰੇ ਤੇ ਬਾਹਰ ਜਾਣ ਬਾਰੇ ਪੁੱਛਣਾ ਚਾਹੁੰਦਾ ਜੀ ਆਪਦੇ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਫਰੀਦਕੋਟ ਤੋਂ ਸਰ। ਅੱਛਾ ਜੀ, ਹੁਣ ਕੀ ਕਰ ਰਹੇ ਹੋ? ਹੁਣ ਮੈਂ ਸਰ ਪਲੱਸ 2 ਕਰ ਰਿਹਾ ਜੀ। ਇੱਕ ਗੱਲ ਮੇਰੀ ਸੁਣੋ, ਜੇ ਤਾਂ ਮੇਰੀ ਗੱਲ ਗਲਤ ਹੋਵੇ ਬੋਲ ਪੀਓ ਮੇਰੇ ਮੂੰਹ ਤੇ। ਹਾਂਜੀ ਹਾਂਜੀ। ਇੱਕ ਤਾਂ ਜਿਸ ਕੰਮ 'ਚ ਤੁਸੀਂ ਝੂਠ ਬੋਲਦੇ ਹੋ, ਉਹ ਕੰਮ ਤੁਹਾਡਾ ਸਿਰੇ ਨਹੀਂ ਚੜ੍ਹਦਾ। ਸਹੀ ਹੈ ਕਿ ਗਲਤ ਹੈ? ਸਹੀ ਹੈ ਜੀ। ਜਦੋਂ ਤੁਸੀਂ ਆਪਦੇ ਬੂਟ ਉਤਾਰੋਗੇ, ਜਦੋਂ ਤੁਸੀਂ ਆਪਦੇ ਬੂਟ ਉਤਾਰੋਗੇ ਨਾ, ਹਾਂਜੀ, ਤੁਹਾਡੇ ਪੈਰਾਂ 'ਚੋਂ ਸਮੈਲ ਬਹੁਤ ਆਊਗੀ। ਹਾਂਜੀ ਸਰ, ਸਹੀ ਗੱਲ ਹੈ ਜੀ। ਝੂਠ ਤਾਂ ਮੈਂ ਕੋਈ ਬੋਲਣੀ ਨਹੀਂ, ਮੈਂ ਪਹਿਲੇ ਕਹਿਤਾ। ਹਾਂਜੀ ਹਾਂਜੀ ਹਾਂਜੀ। ਦੂਜੇ ਨੰਬਰ 'ਤੇ, ਨਹਾਉਣ ਲੱਗੇ ਚਿੱਕੜ ਜ਼ਿਆਦਾ ਕਰੋਗੇ। ਹਾਂਜੀ ਸਰ। ਉਹ ਜਦੋਂ ਤੁਸੀਂ ਬਾਹਰੋਂ ਆਉਂਦੇ ਹੋ, ਹਾਂਜੀ, ਤੁਹਾਡੇ ਪੈਰ ਤੇ ਬੂਟ ਗੰਦੇ ਹੁੰਦੇ ਆ। ਹਾਂਜੀ ਸਰ। ਜੇ ਚੱਪਲ ਪਾਈ ਹੈ ਪੈਰ ਗੰਦੇ ਹੋ ਗਏ, ਜੇ ਬੂਟ ਪਾਏ ਤੇ ਬੂਟ ਗੰਦੇ ਹੋ ਗਏ। ਹਾਂਜੀ ਸਰ। ਸਹੀ ਹੈ ਕਿ ਗਲਤ ਹੈ? ਸਹੀ ਹੈ, ਸਹੀ ਹੈ। ਨਿੱਕੀ ਨਿੱਕੀ ਗੱਲ ਦੀ ਟੈਨਸ਼ਨ ਬੜੀ ਜਲਦੀ ਹੋ ਜਾਂਦੀ ਹੈ। ਹਾਂਜੀ ਹੋ ਜਾਂਦੀ ਹੈ ਜੀ। ਤੁਹਾਡੇ ਘਰ ਦੇ ਵਿੱਚ ਤੁਹਾਡੇ ਘਰ ਦੇ ਕਿਸੇ ਜੀ ਦਾ ਧਾਗਾ ਤਵੀਤ ਲਿਆਂਦਾ ਘਰੇ ਪਿਆ ਆ। ਹਾਂਜੀ। ਔਰ ਇੱਕ ਤੇਰੀ ਆਦਤ ਹੈ ਵੀ ਮੈਂ ਮੇਰੇ ਤੋਂ ਪੈਸੇ ਲੈ ਕੇ ਉਹਨੂੰ ਦੇਤੇ, ਉਹਨੂੰ ਲੈ ਕੇ ਉਹਨੂੰ ਦੇਤੇ, ਲੇਕਿਨ ਫਸਲਾ ਹੀ ਤੁਰਿਆ ਜਾਂਦਾ ਆ। ਹਾਂਜੀ। ਜੇ ਤੇਰਾ ਇੰਨੀ ਸੋਚ ਹੈ ਨਾ ਮੈਂ ਬਾਹਰ ਜਾਣਾ ਚਾਹੁੰਦਾ ਆ, ਹਾਂਜੀ, ਤੇ ਆਪਣੀ ਚੋਰੀ ਚਕੋਰੀ ਇੱਥੇ ਚੱਲ ਜੂਗੀ, ਬਾਹਰ ਜਾ ਕੇ ਕੀ ਕਰੇਗਾ? ਹਾਂਜੀ ਸਰ। ਬਾਹਰ ਤਾਂ ਚੋਰੀ ਕੀਤੀ ਤਾਂ ਕਿਸੇ ਨੇ ਮਗਰ ਨਹੀਂ ਜਾਣਾ। ਹਾਂਜੀ ਸਰ। ਇੱਥੇ ਪਤਾ ਕੀ ਕੰਮ ਹੈ? ਹਾਂਜੀ। ਪਹਿਲੀ ਗੱਲ ਤਾਂ ਕਿ ਚੋਰ ਫੜਿਆ ਜਾਵੇ। ਹਾਂਜੀ ਸਰ। ਤੇ ਜਲਦੀ ਕਿਤੇ ਥਾਣੇ ਤੋਂ ਪਹਿਲੀ ਬੰਦਾ ਭੱਜ ਜਾਂਦਾ। ਠੀਕ ਹੈ। ਜੇ ਥਾਣੇ ਚਲਾ ਗਿਆ ਤਾਂ ਵੀ ਛੱਡ ਦੇਣਾ। ਠੀਕ ਹੈ ਜੀ। ਗੱਲ ਗਲਤ ਹੈ ਕਿ ਸਹੀ ਹੈ? ਸਹੀ ਹੈ। ਜੇ ਫੜ ਲਿਆ ਤੇ ਪਿੱਛੇ ਲੋਕਾਂ ਨੇ ਛੜਾ ਲਾ ਜਾਣਾ। ਹਾਂਜੀ। ਇਸ ਕਰਕੇ ਆਪਦੀਆਂ ਆਦਤਾਂ ਸੁਧਾਰਨੀਆਂ, ਝੂਠ ਨਹੀਂ ਬੋਲਣਾ, ਚੋਰੀ ਨਹੀਂ ਕਰਨੀ। ਠੀਕ ਹੈ ਜੀ। ਕਿਉਂਕਿ ਤੇਰੀਆਂ ਆਦਤਾਂ ਮਾੜੀਆਂ ਹੈਗੀਆਂ ਤਾਂ ਤੇਰੇ ਮੂੰਹ ਤੇ ਬੋਲਿਆ। ਠੀਕ ਹੈ ਜੀ। ਮਾਤਾ ਪਿਤਾ ਦਾ ਕਹਿਣਾ ਮੰਨਣਾ, ਸਵੇਰੇ ਬੁਰਸ਼ ਕਰਨ ਤੋਂ ਬਾਅਦ ਮੂੰਹ ਨੂੰ ਮਿੱਠਾ ਲਗਾਉਣਾ। ਠੀਕ ਹੈ ਜੀ। ਇਹ ਨੋਰਮਲ ਨੋਰਮਲ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸ ਰਿਹਾ ਤੁਸੀਂ ਕਰੋ। ਹਾਂਜੀ। ਤੇ ਬਾਹਰ ਜਾਣ ਦਾ ਵੀ ਯੋਗ ਬਣ ਜਾਊਗਾ, ਚਿੰਤਾ ਨਹੀਂ ਕਰਨੀ, ਪਹਿਲੇ ਆਦਤਾਂ ਸੁਧਾਰੋ। ਠੀਕ ਹੈ। ਕਹਿੰਦੇ ਹੁੰਦੇ ਨੀਤਾਂ ਨੂੰ ਮਰਾਦਾ ਹੈ। ਠੀਕ ਹੈ। ਅਗਰ ਤੁਹਾਡੀ ਨੀਤ ਮਾੜੀ ਹੈ, ਠੀਕ ਹੈ, ਤੇ ਤੁਸੀਂ ਕੀ ਕਰੋਗੇ? ਤੇ ਅਗਰ ਤੁਸੀਂ ਗਲਤ ਕੰਮ ਕਰੋਗੇ ਤੇ ਤੁਹਾਡੇ ਮਾਂ ਪਿਓ ਦੀ ਬਦਨਾਮੀ ਹੋਊਗੀ। ਠੀਕ ਹੈ ਜੀ। ਤੇ ਇਸ ਕਰਕੇ ਤੁਹਾਡਾ ਬਾਹਰ ਦਾ ਯੋਗ ਬਣ ਜਾਊਗਾ, ਕੋਈ ਚਿੰਤਾ ਨਾ ਕਰੋ। ਠੀਕ ਹੈ ਜੀ। ਔਰ ਸਿਰਫ ਨਹਾਉਣ ਤੋਂ ਪਹਿਲੇ, ਨਹਾਉਣ ਤੋਂ ਬਾਅਦ ਤੇਲ ਮਲਣਾ, ਝੂਠ ਤੋਂ ਪਰਹੇਜ ਕਰਨਾ ਸ਼ੁਰੂ ਕਰ ਦੋ, ਤੁਹਾਡੀ ਜ਼ਿੰਦਗੀ ਸੁਧਰ ਜਾਊਗੀ। ਜੈ ਸ਼੍ਰੀ ਰਾਮ। ਹੈਲੋ। ਹੈਲੋ ਪੰਡਿਤ ਜੀ, ਨਮਸਕਾਰ। ਨਮਸਕਾਰ ਜੀ। ਹਾਂਜੀ, 12:12:85 12:12:85 ਹਾਂਜੀ, 10:15 ਸਵੇਰੇ। ਜਨਮ ਦਾ ਟਾਈਮ ਜੀ? ਹਾਂਜੀ, 10:15 ਸਵੇਰੇ। ਕੀ ਪੁੱਛਣਾ ਚਾਹੁੰਦੇ ਹੋ? ਹਾਂਜੀ ਸਰ, ਮੈਂ ਜੌਬ ਬਾਰੇ ਪੁੱਛਣਾ ਚਾਹੁੰਦੀ ਹਾਂ, ਮੇਰਾ ਆਹ ਸਾਲ ਵੀ ਪੇਪਰ ਹੋਇਆ ਨਹੀਂ। ਜਿੱਦਾਂ ਇਹ ਭੈਣ ਜੀ, ਮੈਨੂੰ ਇੱਕ ਗੱਲ ਦੱਸੋ, ਇਹ 12 ਵਜੇ ਰਾਤ ਦੇ ਆ ਕਿ ਦੁਪਹਿਰ ਵਾਲੇ ਆ? 12:12:85 10:15 ਸਵੇਰੇ, 10:15 10:15 ਠੀਕ ਹੈ ਜੀ। ਹਾਂਜੀ, ਕਿਉਂਕਿ ਮੈਨੂੰ ਥੋੜਾ ਜਿਹਾ ਫਰਕ ਨਜ਼ਰ ਆਉਂਦਾ ਤਾਂ ਦੁਬਾਰਾ ਪੁੱਛਿਆ। ਹਾਂਜੀ ਹਾਂਜੀ। ਪਹਿਲੇ ਨੰਬਰ ਤੇ ਇਹ ਹੈ ਕਿ ਤੁਹਾਡੇ 'ਚ ਆਲਸਪਣ ਬੜਾ ਹੈ। ਹਾਂਜੀ। ਇੱਕ ਤੁਸੀਂ ਕਿਸੇ 'ਚ ਮਿਕਸ ਨਹੀਂ ਹੁੰਦੇ। ਹਾਂਜੀ। ਤੁਹਾਨੂੰ ਘਰ ਦੇ ਸਾਰੇ ਜੀ ਪਿਆਰ ਕਰਦੇ ਆ। ਹਾਂਜੀ।
ਤੁਸੀਂ ਆਪਦੇ ਮਤਵਲ ਨਾਲ ਪਿਆਰ ਕਰਦੇ ਹੋ। ਦੂਸਰੇ ਨੰਬਰ ਤੇ ਤੁਸੀਂ ਟੋਰ ਘੱਟ ਕੱਢਦੇ ਹੋ ਔਰ ਇੱਕ ਤੁਹਾਡਾ ਸਰੀਰ ਠੀਕ ਨਹੀਂ ਰਹਿੰਦਾ। ਇੱਕ ਜਦੋਂ ਤੁਸੀਂ ਧਾਰਮਿਕ ਸਥਾਨ ਤੇ ਜਾਓਗੇ ਤੁਹਾਡਾ ਨੁਕਸਾਨ ਹੋਊਗਾ। ਸਹੀ ਗੱਲ ਹੈ ਕਿ ਗਲਤ ਹੈ? ਜਦੋਂ ਜਾਓਗੇ ਤੁਹਾਡਾ ਨੁਕਸਾਨ ਹੋਊਗਾ। ਇੱਕ ਤੁਹਾਨੂੰ ਸਕਿਨ ਪ੍ਰੋਬਲਮ ਅਲਰਜਿਕ ਜਾਂ ਸਾਹ ਚੜਦਾ ਹੈ, ਧੁੱਪ ਦੇ ਵਿੱਚ ਸਰਦੀਆਂ ਤੁਸੀਂ ਖੜ ਕੇ ਦਿਖਾ ਦਿਓ, ਭੱਜ ਕੇ ਦਿਖਾ ਦਿਓ, ਤੁਹਾਡੇ ਕੀੜੀਆਂ ਲੜਨ ਲੱਗ ਜੂਗੀਆਂ। ਹਾਂ, ਮੇਰੀਆਂ ਗੱਲਾਂ ਸਾਰੀਆਂ ਨੋਟ ਰੱਖਿਓ। ਸੱਪ ਪਾਣੀ ਦੇ ਸਪਨੇ ਜ਼ਿਆਦਾ ਆਊਗੇ, ਕਦੇ ਕਦੇ ਰੋਜ਼ ਨਹੀਂ ਆਉ। ਜਿੰਨਾ ਵੀ ਕੰਮ ਕੀਤਾ ਇੱਕ ਤੋਂ ਲੈ ਕੇ 90 ਤੱਕ ਗਿਣਤੀ ਬੜੀ ਫਾਸਟ, ਤੇ ਜਿਹੜੀ 90 ਤੋਂ ਲੈ ਕੇ 100 ਵਾਲੀ ਗਿਣਤੀ ਹੈ ਇਹ ਤੁਹਾਡੀ ਪੂਰੀ ਨਹੀਂ ਹੁੰਦੀ। ਅਗਰ ਕੋਈ ਬੰਦੇ ਨੂੰ ਤੁਸੀਂ ਕਹਿ ਦਿਓ ਕੰਮ ਫਲਾਨਾ ਇਹ ਕਰ ਲੈ, ਉਹਦਾ 100% ਕੰਮ ਹੋ ਜਾਂਦਾ। ਗਾਂ ਦੇ ਦੁੱਧ ਦਾ ਛਿੱਟਾ ਦੇਣਾ, ਓਮ ਨਮੋ ਸ਼ਿਵਾਏ ਦਾ ਜਾਪ ਕਰਨਾ, ਜਲਦੀ ਉੱਠਣਾ, ਨਹਾਉਣਾ ਜ਼ਿਆਦਾ, ਸਿਰ ਦਿਹਾੜੀ 'ਚ 2-3 ਵਾਰੀ ਬਾਹਣਾ, ਠੀਕ ਹੈ ਜੀ। ਮੋਬਾਈਲ ਬਿਲਕੁਲ ਯੂਜ਼ ਨਹੀਂ ਕਰਨਾ। ਇੱਕ ਛੋਲਿਆਂ ਦੀ ਦਾਲ ਧਾਰਮਿਕ ਸਥਾਨ 'ਤੇ ਦਾਨ ਦੇਣੀ 2 ਵਾਰੀ ਵੀਰਵਾਰ ਨੂੰ, ਕਿਸੇ ਵੀ ਟਾਈਮ। ਇੱਕ ਵਾਰੀ ਹੁਣ ਦੇ ਦਿਓ, ਮਹੀਨਾ ਰੋਕ ਕੇ ਫਿਰ ਦੇ ਦਿਓ। ਹਾਂਜੀ, ਜੈ ਸ਼੍ਰੀ ਰਾਮ। ਮੈਂ ਇਹ ਦੱਸਣਾ ਚਾਹੁੰਦਾ ਜਿੰਨੇ ਵੀ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਹੈ, 28 ਤਰੀਕ ਨੂੰ ਮਿਲਣ ਦਾ ਸਮਾਂ ਤੁਹਾਨੂੰ ਅਸੀਂ ਦੱਸਿਆ ਦਿੱਲੀ ਦਾ, ਉਸ ਤੋਂ ਬਾਅਦ ਅਸੀਂ ਲੁਧਿਆਣੇ ਜਿਹੜਾ ਆ 3 ਤਰੀਕ ਨੂੰ ਬੈਠਣਾ ਆ। ਲੁਧਿਆਣੇ ਦੀ ਆਪਦੀ ਬੁਕਿੰਗ ਜਿਹੜੀ ਹੈ 3 ਤਰੀਕ ਨੂੰ, ਜਿਸ ਕਿਸੇ ਨੇ ਪੁੱਛਣਾ ਕੁਛ ਜਾਂ ਕੁਝ ਲੜਕਿਆਂ ਨੂੰ ਮਿਲਣ ਆਉਣਾ ਸਮਾਨ ਕੁਛ ਹੁੰਦਾ ਹੈ, ਉਹ ਸਾਡੇ ਲੜਕੇ ਉਸੇ ਦਾ ਆਫਿਸ ਸਾਡਾ ਖੁੱਲ੍ਹਾ ਆ, ਆਫਿਸ ਸਾਡਾ ਕੋਈ ਬੰਦ ਨਹੀਂ। ਮੋਬਾਈਲ ਵੀ ਸਾਡੇ ਦਿਨ ਦੇ ਟਾਈਮ ਆਪਦੀ ਅਪੁਆਇੰਟਮੈਂਟ ਬੁੱਕ ਕਰਾ ਸਕਦੇ ਹੋ। ਜਿਹੜੇ ਫੋਰਨ 'ਚ ਬੈਠੇ ਆ ਪੈਸੇ ਜਮ੍ਹਾਂ ਕਰਾ ਕੇ ਗੱਲ ਕਰਦੇ ਆ, ਉਹ ਵੀ ਉਸੇ ਤਰ੍ਹਾਂ ਗੱਲ ਕਰ ਸਕਦੇ ਆ, ਕਿਉਂਕਿ ਅਸੀਂ ਜਿੱਥੇ ਕੰਟਰੀ 'ਚ ਬੈਠੇ ਹੁੰਦੇ ਉੱਥੇ ਅਸੀਂ ਦੱਸ ਦਿੰਦੇ ਹਾਂ, ਕਿਉਂਕਿ ਅਸੀਂ ਜਿਸ ਜਗ੍ਹਾ 'ਤੇ ਜਾ ਰਹੇ ਹਾਂ ਉਸ ਕੰਟਰੀ ਦੀ ਅਸੀਂ ਬੁਕਿੰਗ ਨਹੀਂ ਕਰ ਰਹੇ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਜਿਸ ਕੰਟਰੀ ਦੇ ਵਿੱਚ ਸਾਡੇ ਪੰਜਾਬੀ ਘੱਟ ਹੋਣ, ਉਹ TRP ਘੱਟ ਹੋਵੇ, ਔਰ ਸਾਡੇ ਕੋਲ ਉੱਥੇ ਆਲਰੇਡੀ ਬੁਕਿੰਗ ਜਿਹੜੀ ਆ ਔਨਲਾਈਨ ਹੋਈ ਪਈ ਹੈ ਬੁਕਿੰਗ, ਜ਼ਿਆਦਾ ਬੁਕਿੰਗ ਅਸੀਂ ਤਾਂ ਹੀ ਜਗ੍ਹਾ ਬੋਲ ਕੇ ਚੱਲੇ, ਕਿਉਂਕਿ ਜੇ ਅਸੀਂ ਚੱਲੇ ਹਾਂ ਅਤੇ ਉੱਥੇ ਜੇ ਬੰਦੇ ਨੂੰ ਪ੍ਰੋਪਰ ਦੇਖਣ ਜੇ ਉਹਦਾ ਫਾਇਦਾ ਨਹੀਂ ਹੁੰਦਾ, ਇਸ ਕਰਕੇ ਅਸੀਂ ਉੱਧਰ ਦੀ ਬੁਕਿੰਗ ਜਿਹੜੀ ਐਡਵਾਂਸ ਪਹਿਲੇ ਕੀਤੀ ਹੋਈ ਸੀ। ਨਵੇਂ ਬੰਦੇ ਨੂੰ ਅਸੀਂ ਤਾਂ ਹੀ ਦੱਸ ਰਹੇ ਕਿ ਅਸੀਂ ਜਗ੍ਹਾ ਦਾ ਨਾਮ। ਜੈ ਸ਼੍ਰੀ ਰਾਮ। ਹੈਲੋ, ਨਮਸਕਾਰ ਜੀ। ਮੁੰਡੇ ਵਾਸਤੇ ਪੁੱਛਣਾ ਹਾਂ, ਡੇਟ ਔਰ ਟਾਈਮ ਦੱਸ ਦਿਓ ਜੀ। ਹਾਂਜੀ, ਇਹਦਾ ਜੀ 2000 ਦਾ ਹੈ, 18 ਸਤੰਬਰ 2000 ਦਾ। ਹਾਂਜੀ, 18 ਸਤੰਬਰ ਸਵੇਰੇ 7:50 ਤੇ। 2018 ਸਤੰਬਰ। ਹਾਂਜੀ, ਇੱਕ ਗੱਲ ਸੁਣੋ, ਟਾਈਮ ਦੱਸਿਓ ਇੱਕ ਵਾਰੀ। ਸਵੇਰੇ 7:50 ਤੇ। 7:50 ਤੇ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਇਹ ਮੁੰਡਾ ਜੀ ਪੜ੍ਹਾਈ 'ਚ ਨਹੀਂ ਇੰਟਰਸਟ ਲੈਂਦਾ ਹੈ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ। ਇੱਕ ਗੱਲ ਸੁਣੋ, ਤੁਸੀਂ ਇਸ ਬੱਚੇ ਨੂੰ ਕੋਈ ਕੰਮ ਭੇਜ ਦਿਓ। ਹੈਲੋ। ਹਾਂਜੀ ਹਾਂਜੀ। ਇਸ ਬੱਚੇ ਨੂੰ ਕੋਈ ਕੰਮ ਕਰਨ ਭੇਜ ਦਿਓ, ਤੁਹਾਡਾ ਕੰਮ ਘੰਟੇ ਵਾਲਾ 3 ਘੰਟੇ 'ਚ ਕਰੂਗਾ। ਹਾਂਜੀ। ਲੋਕਾਂ ਦਾ ਕੰਮ ਭੱਜ ਕੇ ਕਰੂਗਾ। ਬਿਲਕੁਲ। ਤੁਸੀਂ ਖੁਸ਼ ਹੋਵੋ ਜਾਂ ਨਾ ਹੋਵੋ, ਹਾਂਜੀ, ਤੁਹਾਡਾ ਸਾਰਾ ਮਹੱਲਾ ਇਹ ਤੋਂ ਖੁਸ਼ ਹੈ। ਹਾਂਜੀ। ਕਹਿੰਦੇ ਹੁੰਦੇ ਆ ਫ੍ਰੀ ਦਾ ਨੌਕਰ ਕਿਸੇ ਨੂੰ ਚੰਗਾ, ਸਾਰਿਆਂ ਨੂੰ ਚੰਗਾ ਲੱਗਦਾ। ਹਾਂਜੀ। ਸਹੀ ਹੈ ਕਿ ਗਲਤ ਹੈ? ਬਿਲਕੁਲ ਸੋਹਣ ਨੇ। ਮਾਲ ਤੁਹਾਡਾ ਖਾਂਦਾ, ਗੁਣ ਦੂਜਿਆਂ ਦਾ ਖਾਂਦਾ। ਹਾਂਜੀ। ਅਗਰ ਬਾਹਰ ਜਾਊਗਾ, ਘਰ ਤੋਂ ਬਾਹਰ ਰਹੂਗਾ, ਠੀਕ ਰਹੂਗਾ। ਅੱਛਾ ਜੀ। ਜੇ ਘਰੇ ਰਹੂਗਾ, ਦਿਹਾੜੀ 'ਚ 4 ਵਾਰੀ ਲੈਟਰਿੰਗ 'ਚ ਵੜੂਗਾ। ਹਾਂਜੀ। ਸਿਰ ਢੱਕ ਕੇ ਰੱਖਣਾ, ਵਾਈਟ ਦੁੱਧ ਨਹੀਂ ਪੀਣਾ। ਤੁਹਾਡੇ ਫਾਦਰ ਨੇ ਬੜਾ ਨਾਮ ਕਮਾਇਆ। ਹਾਂਜੀ। ਲੇਕਿਨ ਅੱਜ ਤੁਹਾਡਾ ਨਾਮ ਖਤਮ ਹੋ ਗਿਆ। ਬਿਲਕੁਲ ਜੀ। ਸਹੀ ਹੈ ਕਿ ਗਲਤ ਹੈ? ਬਿਲਕੁਲ ਸੋਲਾ ਨਹੀਂ। ਜਿੰਨੇ ਖਾਨਦਾਨ 'ਚ ਮਿਹਨਤੀ ਤੁਸੀਂ ਹੋ, ਹਾਂਜੀ, ਕੋਈ ਬੰਦਾ ਨਹੀਂ ਹੋ ਸਕਦਾ। ਹਾਂਜੀ। ਤੁਹਾਡੀਆਂ ਦੀਵਾਰਾਂ ਦੇ ਵਿੱਚ ਕ੍ਰੈਕ ਹੈਗੇ ਆ। ਹਾਂਜੀ। ਕਈ ਜਗ੍ਹਾ ਤੋਂ ਜਿੱਦਾਂ ਆਪਾਂ ਕਹਿੰਦੇ ਕਲੀ ਲੱਥੀ ਸ਼ੋਰਾ ਪਾਣ ਹੈਗਾ ਆ। ਹਾਂਜੀ। ਉਹ ਘਰੇ ਹੈਗਾ ਆ। ਮੇਨ ਘਰ ਦੀ ਬਾਹਰ ਜਿੱਦਾਂ ਆਪਾਂ ਕਹਿ ਦਿੰਦੇ ਆ ਗੇਟ ਦੇ ਵਿੱਚ, ਉੱਥੇ ਚਾਂਦੀ ਦੀ ਤਾਰ ਪਾਣੀ। ਹਾਂਜੀ। ਬੱਚੇ ਨੇ ਸੌਂਫ ਜ਼ਿਆਦਾ ਖਾਣੀ।
ਸਿਰ ਢੱਕ ਕੇ ਰੱਖਣਾ ਧੁੱਪ ਦੇ ਵਿੱਚ। ਹਾਂਜੀ, ਰੋਟੀ ਜ਼ਿਆਦਾ ਜਿੱਥੇ ਬੰਦੀ ਬੈਠ ਕੇ ਖਾਣੀ। ਅੱਛਾ ਜੀ, ਇਹ ਉਪਾਅ ਕਰਨੇ ਆ। ਹਾਂਜੀ, ਤੇ ਕਦੇ ਕਦੇ ਕਾਲੇ ਮਾਂ ਗੁਰਦੁਆਰੇ ਦਾਨ ਦੇ ਦਿਆ ਕਰੇ। ਅੱਛਾ ਜੀ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੈਲੋ ਹੈਲੋ ਹਾਂਜੀ ਹਾਂਜੀ ਹਾਂਜੀ, ਗੰਗਾ ਨਗਰ ਸਥਾਨ ਤੋਂ ਬੋਲ ਰਹੀ, ਬੇਟੇ ਬਾਰੇ ਪੁੱਛਣਾ ਚਾਹੁੰਦਾ ਸੀ। ਡੇਟ ਔਰ ਟਾਈਮ ਦੱਸੋ। 15 November 2003 ਜੀ। ਹਾਂਜੀ, ਉਹਦੇ ਪੜ੍ਹਾਈ ਬਾਰੇ ਪੁੱਛਣਾ ਚਾਹੁੰਦਾ ਸੀ, ਪੜ੍ਹਾਈ 'ਚ ਬਹੁਤ ਵੀਕ ਚੱਲ ਰਿਹਾ। ਟਾਈਮ ਦੱਸਿਓ। ਟਾਈਮ ਟਾਈਮ 9:15 ਸੰਡੇ ਹੋਏ ਨੇ। ਸਵੇਰ ਦੇ ਕਿ ਸ਼ਾਮ ਦੇ? ਸ਼ਾਮ ਦੇ। ਤੁਸੀਂ ਕੀ ਕਰਦੇ ਹੋ ਜੀ? ਮੈਂ ਬਿਜ਼ਨਸ ਕਰ ਰਿਹਾ ਜੀ, ਕਾਰਾਂ ਦਾ ਸੇਲ ਪਰਚੇਜ ਦਾ ਕੰਮ ਹੈ ਜੀ। ਹੁਣ ਤਾਂ ਕਾਰਾਂ ਬਹੁਤ ਵਿਕਦੀਆਂ ਹੋਣੀਆਂ। ਨਹੀਂ ਜੋ ਲੱਗ ਗਿਆ ਬੈਠੇ ਲੈ ਜਿਵੇਂ ਤੁਹਾਡੇ ਲੈ ਲੱਗ ਗਿਆ। ਬਿਲਕੁਲ ਲੱਗ ਗਿਆ। ਮੇਰਾ ਪ੍ਰੋਗਰਾਮ ਕਦੋਂ ਤੋਂ ਦੇਖ ਰਹੇ ਹੋ? ਕਾਫੀ ਟਾਈਮ ਤੋਂ ਦੇਖ ਰਿਹਾ ਜੀ, ਬੜੀ ਵਾਰੀ ਕੋਸ਼ਿਸ਼ ਵੀ ਕੀਤੀ, ਤੁਹਾਡਾ ਬਿਜ਼ੀ ਚੱਲਦਾ ਰਹਿੰਦਾ ਕਈ ਵਾਰੀ। ਇੱਕ ਮਿੰਟ, ਮੈਂ ਅੱਜ ਤੋਂ 1.5 ਸਾਲ ਪਹਿਲੇ, ਹਾਂਜੀ 1 ਸਾਲ ਪਹਿਲੇ, 2 ਸਾਲ ਪਹਿਲੇ ਲੋਕਾਂ ਨੂੰ ਕਹਿ ਕੇ ਜਾਂਦਾ ਸੀ ਬੜਾ ਸਮਾਂ ਮਾੜਾ ਆਊਗਾ, ਆਪਾਂ ਘਰੋਂ ਬਾਹਰ ਨਿਕਲਣਾ ਵੀ ਬੰਦ ਕਰ ਦਾਂਗੇ। ਬਿਲਕੁਲ ਆਖਿਆ ਸੀਗਾ ਜੀ, ਸੁਣ ਦੋ। ਮੇਰੀ ਗੱਲ ਗਲਤ ਨਿਕਲੀ ਕਿ ਸਹੀ? ਬਿਲਕੁਲ ਸਹੀ ਨਿਕਲੀ। ਅੱਜ ਬੰਦਾ ਨਾ ਇੱਕ ਦੂਜੇ ਨੂੰ ਦੇਖ ਕੇ ਉੱਪਰੋਂ ਭਾਸਦਾ। ਅੱਜ ਮੇਰੇ ਕੋਲੇ ਨਾ ਕੋਈ ਰਿਟਾਇਰ ਕਮਿਸ਼ਨਰ ਬੈਠਾ, ਠੀਕ ਹੈ ਜੀ, ਬੜੇ ਅਫੀਸਰ ਅੱਛੇ ਸੀ ਉਹ ਕਹਿਣ ਲੱਗੇ ਮੇਰੇ ਕੋਲ ਬਹੁਤ ਮੇਰੇ ਸੱਜਣ ਮਿੱਤਰ ਸਰਕਾਰੀ ਅਫੀਸਰਾਂ ਦੇ ਫੋਨ ਆਉਂਦੇ ਆ, ਉਹ ਇੰਨੇ ਕੁ ਦੁਖੀ ਹੋ ਗਏ, ਉਹ ਕਹਿੰਦੇ ਜੀ ਸਾਡੇ ਸਮਝ ਚ ਨੀ ਲੱਗਦਾ ਵੀ ਜਿੱਥੇ ਮਰਜ਼ੀ ਚਲੇ ਜਾਓ ਲੋਕ ਗਾਲਾਂ ਕੱਢਦੇ ਆ, ਹਿੰਦੁਸਤਾਨ ਚ ਨੀ ਵਰਲਡ ਦੇ ਵਿੱਚ ਪਹਿਲਾ ਪ੍ਰਧਾਨ ਮੰਤਰੀ ਹੋਊਗਾ ਜਿਹਨੂੰ ਪਬਲਿਕ ਗਾਲਾਂ ਐ ਸ਼ਰੇਆਮ ਕੱਢਦੀ ਹੈ। ਬਿਲਕੁਲ ਸਹੀ ਹੈ ਜੀ, ਗੱਲ ਤਾਂ ਸਹੀ ਹੈ, ਸਹੀ ਹੈ ਮੇਰੀ ਗੱਲ, ਬਿਲਕੁਲ ਸਹੀ ਹੈ ਜੀ। ਦੂਜੇ ਨੰਬਰ ਤੇ ਉਹ ਕਹਿੰਦਾ ਜੀ ਮੈਂ ਨਾ ਹਾਲੇ ਕਿ ਸਾਨੂੰ ਜਿਹੜੀ ਸੈਲਰੀ ਆਉਂਦੀ ਹੈ, ਪੈਨਸ਼ਨ ਮਿਲਦੀ ਹੈ, ਸਾਡੇ ਖਰਚੇ ਬੰਨੇ ਹੋਏ ਆ ਉਹਦੇ ਮੁਤਾਬਕ ਵੀ ਸਾਡਾ ਇੱਕ ਮਹੀਨੇ ਕੁਛ ਦਿਨਾਂ ਦੇ ਵਿੱਚ ਚੀਕਾਂ ਨਿਕਲੀਆਂ, ਕਦੇ ਜ਼ਿੰਦਗੀ ਚ ਇਹੋ ਜਿਹੇ ਦਿਨ ਨਹੀਂ ਦੇਖੇ। ਕੋਈ ਸ਼ੱਕ ਨਹੀਂ ਜੀ। ਮੈਂ ਕਿਹਾ ਜੀ ਮੈਂ ਕਹਿ ਕੇ ਗਿਆ ਆ ਕਿ ਲੋਕ ਕਹਿੰਦੇ 7 ਤਰੀਕ ਤੋਂ ਬਾਅਦ ਹਾਲ ਮਾੜਾ ਜ਼ਿਆਦਾ ਹੋਊਗਾ, ਔਰ ਜੂਨ ਤੱਕ ਹਾਲ ਠੀਕ ਨਹੀਂ ਹੋਊਗਾ, ਔਰ ਮੇਰੀ ਗੱਲ ਨਹੀਂ ਗਲਤ ਹੈਗੀ। ਕਈ ਲੋਕ ਪਤਾ ਕੀ ਸਮਝਦੇ ਆ, ਨਾ ਤਾਂ ਮੈਂ ਕਿਸੇ ਕਾਂਗਰਸੀ ਆ, ਨਾ ਮੈਂ ਕੋਈ ਆਮ ਆਦਮੀ ਪਾਰਟੀ ਨਾਲ, ਨਾ ਮੈਂ ਕਿਸੇ ਹੋਰ ਨਾਲ ਆ, ਮੈਂ ਤਾਂ ਸੱਚੇ ਬੰਦੇ ਨਾਲ ਤੁਰਿਆ ਆ ਤੇ ਲੋਕਾਂ ਦਾ ਭਲਾ ਕਰੋ। ਬਿਲਕੁਲ ਸਹੀ ਹੈ ਜੀ। ਔਰ ਮੈਂ ਚਾਹੁੰਦਾ ਆ ਨਾ ਕਿਸੇ ਨੇ ਸਾਡੇ ਆ ਕੇ ਰੋਟੀ ਘਰੇ ਦੇਣੀ ਹੈ, ਤੇ ਨਾ ਹੀ ਕਿਸੇ ਮੰਤਰੀ ਦੀ ਅੱਡੀ ਜੂਰਤਾ ਸਾਡੀ ਰੋਟੀ ਖੋਲਵੇ। ਬਿਲਕੁਲ ਸਹੀ ਹੈ ਜੀ। ਨਾ ਹੀ ਕਿਸੇ ਨੇ ਏਦਾਂ ਦਾ ਮਾਂ ਦਾ ਦੁੱਧ ਪੀਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਇਹ ਚਾਹੁੰਦਾ ਕਿ ਜਿੱਦਾਂ ਇੱਕ ਬਾਪ ਹੁੰਦਾ ਨਾ ਤੇ ਇੱਕ ਮਾਂ ਹੁੰਦੀ ਹੈ, ਮਾਂ ਦਾ ਜਦੋਂ ਬੱਚਾ ਪੈਦਾ ਹੁੰਦਾ ਉਹ ਆਪਦੇ ਬੱਚੇ ਨੂੰ ਸੁੱਕੀ ਥਾਂ ਤੇ ਸਵਾਉਂਦੀ ਹੈ, ਤੇ ਬਾਪ ਦਾ ਕੰਮ ਹੁੰਦਾ ਮਿਹਨਤ ਕਰੇ, ਤਰਲਾ ਕਰੇ, ਸਵੇਰੇ ਜਾਵੇ, ਸ਼ਾਮੀ ਜਾਵੇ, ਚੋਰੀ ਕਰੇ, ਝੂਠ ਬੋਲੇ, ਬੱਚੇ ਨੂੰ ਰੋਟੀ ਲਿਆ ਕੇ ਘਰੇ ਦਿੰਦਾ। ਇਹ ਸਾਡੇ ਰਾਸ਼ਟਰਪਤੀ ਦਾ ਤੇ ਪ੍ਰਧਾਨ ਮੰਤਰੀ ਦਾ ਹੱਕ ਹੈ, ਔਰ ਜਿਸ ਬੰਦੇ ਦੇ ਬੱਚੇ ਨਹੀਂ ਹੋਗੇ ਉਹਨੂੰ ਹੱਕ ਕੀ ਪਤਾ ਆ ਕੀ ਬੱਚਿਆਂ ਦਾ ਹੱਕ ਹੁੰਦਾ, ਕੀ ਹੱਕ ਹੁੰਦਾ ਹੈ। ਔਰ ਜਿਸ ਮਾਂ ਬਾਪ ਦਾ ਬੱਚਾ ਹੁੰਦਾ ਨਾ ਉਹਨੂੰ ਦਰਦ ਹੁੰਦਾ ਕਿ ਮੇਰੇ ਬੱਚੇ ਨਾਲ ਫਲਾਨੇ ਟਾਈਮ ਤੇ ਐਂ ਹੋਊਗਾ, ਮੈਂ ਕਿਸੇ ਨਾਲ ਐਂ ਨਹੀਂ ਕਰਨਾ। ਸਹੀ ਗੱਲ ਹੈ ਮੇਰੀ? ਤੁਸੀਂ ਇੱਕ 7 ਪੀਸ ਤਾਂਬੇ ਦੇ ਬੱਚੇ ਦੇ ਜ਼ਮੀਨ ਚ ਦਬਾਣੇ ਆ, ਚਾਂਦੀ ਦਾ ਚੋਰਸ ਟੁਕੜਾ ਬੱਚੇ ਦੇ ਗਲੇ ਚ ਪਾਣਾ ਆ, ਤੇ ਇੱਕ ਵਾਰੀ ਤੁਸੀਂ ਆ ਕੇ ਮੈਨੂੰ ਮਿਲਣਾ ਜ਼ਰੂਰ ਹੈ। ਤੁਹਾਡਾ ਬੱਚਾ ਨਾ ਕਿਸੇ ਨਾਲ ਲੜ ਨਹੀਂ ਸਕਦਾ। ਪਹਿਲੇ ਮੇਰੀ ਗੱਲ ਤਾਂ ਸੁਣ ਲਓ, ਤੁਹਾਡਾ ਬੱਚਾ ਲੜ ਨਹੀਂ ਸਕਦਾ, ਤੁਹਾਡਾ ਬੱਚਾ ਦਲੇਰ ਹੈ ਨੀਗਾ, ਦਲੇਰ ਹੈ ਨੀਗਾ ਜੀ। ਤੁਹਾਨੂੰ ਤੁਹਾਡੇ ਬੱਚੇ ਦਾ ਲਾਂਭਾ ਜ਼ਿੰਦਗੀ ਚ ਆ ਜੇ ਮੈਨੂੰ ਫੜ ਲਈਓ, ਪਰ ਮੈਂ ਇਹ ਚਾਹੁੰਦਾ ਕਿ ਬੱਚਾ ਆਪਦੇ ਪੈਰਾਂ ਤੇ ਸਟੈਂਡ ਹੋ ਜੇ। ਕਦੇ ਕਦੇ ਪਿੱਪਲ ਥੱਲੇ ਬੈਠਣਾ, ਨਹਾਉਣ ਤੋਂ ਪਹਿਲੇ, ਨਹਾਉਣ ਤੋਂ ਬਾਅਦ ਸਰੋਂ ਦਾ ਤੇਲ ਮਲਣਾ, ਸਿੰਪਲ ਉਪਾਏ ਕਰਾਓ। ਇੱਕ ਚਾਂਦੀ ਦਾ ਚੋਰਸ ਟੁਕੜਾ ਗਲੇ ਪਾਉਣਾ, ਵਾਈਟ ਦੁੱਧ ਨਹੀਂ ਪੀਣ ਦੇਣਾ। ਜੇ ਬੱਚੇ ਨੂੰ ਮੇਰੀ ਉਪਾਏ ਦੇਣਾ 30-40% ਫਾਇਦਾ ਹੋ ਜਾਏ, ਮੈਨੂੰ ਮਿਲੀ ਜ਼ਰੂਰ। ਜੈ ਸ਼੍ਰੀ ਰਾਮ।
ਹੈਲੋ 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 ਨਮਸਕਾਰ ਸਰ। ਨਮਸਕਾਰ ਜੀ। ਹਾਂਜੀ ਹਾਂਜੀ, ਡਿਸਟ੍ਰਿਕਟ ਸੰਗਰੂਰ ਦਰਬਾ ਮੰਡੀ ਤੋਂ ਬੋਲ ਰਹੇ ਜੀ। ਡੇਟ ਔਰ ਟਾਈਮ ਦੱਸੋ ਜਲਦੀ। 16/4/92 ਜੀ। ਜਨਮ ਦਾ ਟਾਈਮ? 11 ਜੀ। ਸਵੇਰ ਦੇ ਕਿ ਸ਼ਾਮ ਦੇ? ਰਾਤੀ। 16/4/1900 ਕਿੰਨਾ? 92 ਜੀ। 92। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਜੀ ਮੈਂ ਬਹੁਤ ਟਰਾਈ ਕਰ ਚੁੱਕਿਆ ਜੀ ਬਾਹਰ ਬਾਰੇ। ਅੱਛਾ ਜੀ। ਮੇਰਾ ਕੰਮ ਨੀ ਬਣ ਰਿਹਾ, ਮੈਂ ਬਾਹਰ 1.5 ਸਾਲ ਲਾ ਵੀ ਚੁੱਕਿਆ ਪਰ ਮੇਰਾ ਫਿਕਸ ਉਹ ਨੀ ਬਣ ਚੁੱਕਿਆ। ਕਿਹੜੀ ਜਗ੍ਹਾ ਗਏ ਸੀ? ਜੀ ਅਫਰੀਕਾ ਦੇ ਵਿੱਚ ਜੀ। ਇੱਕ ਗੱਲ ਸੁਣੋ ਜੀ। ਹਾਂਜੀ। ਇਨਸਾਨ ਦੇ ਵਿੱਚ ਹੱਥ 'ਚ ਹੁਨਰ ਹੋਣਾ ਚਾਹੀਦਾ। ਹਾਂਜੀ। ਦੂਜੇ ਨੰਬਰ ਤੇ ਇਹਨਾਂ ਕੰਟਰੀਆਂ ਦੇ ਵਿੱਚ ਹਾਂਜੀ ਇੰਨਾ ਕੰਮ ਹੈ ਨੀਗਾ, ਜਾਂ ਤਾਂ ਬੰਦੇ ਕੋਲੇ ਪੈਸਾ ਹੋਵੇ, ਹਾਂਜੀ ਪਿੱਛੇ ਸਪੋਰਟ ਹੋਵੇ, ਹਾਂਜੀ ਫਿਰ ਬੰਦਾ ਕਾਮਯਾਬ ਹੋ ਜਾਂਦਾ। ਤੇ ਜਦੋਂ ਆਪਾਂ ਘਰੋਂ ਹੀ ਭੁੱਖੇ ਜਾਈਏ ਹਾਂਜੀ ਤੇ ਅੱਗੇ ਜਾ ਕੇ ਰਜਣਾ ਬੜਾ ਔਖਾ ਹੋ ਜਾਂਦਾ। ਅੱਛਾ ਜੀ। ਕੋਈ ਸੁੱਖਣਾ ਨਹੀਂ ਸੁੱਖਣੀ, ਦੋ ਰੋਟੀਆਂ ਤੰਦੂਰ ਦੀਆਂ ਕੁੱਤੇ ਨੂੰ ਪਾਣੀਆਂ, ਮੰਗਲਵਾਰ ਨੂੰ ਗੁੜ ਵਾਲੀਆਂ, ਇੱਕ ਜ਼ਿੰਦਗੀ ਦੇ ਵਿੱਚ ਰੋਂ ਰੋਂ ਨਹੀਂ ਕਰਨਾ। ਅੱਛਾ ਜੀ। ਇੱਕ ਗੱਲ ਮੇਰੀ ਸੁਣ ਲਓ। ਅੱਛਾ ਜੀ। ਕਈ ਬੰਦਿਆਂ ਦੀ ਜੇਬ 'ਚ ਪੈਸੇ ਹੁੰਦੇ ਆ, ਉਹ ਨਾ ਆਪਦੀ ਧੀ ਨੂੰ ਦੇ ਸਕਣ, ਨਾ ਪੁੱਤ ਨੂੰ ਦੇ ਸਕਣ, ਨਾ ਭੈਣ ਨੂੰ ਦੇ ਸਕਣ, ਨਾ ਮਾਂ ਨੂੰ ਦੇ ਸਕਣ। ਸਹੀ ਗੱਲ ਹੈ ਕਿ ਮੇਰੀ ਗਲਤ ਹੈ? ਉਹ ਬੰਦਿਆਂ ਦੇ ਕੋਲੇ, ਮੇਰੀ ਗਲਤ ਸੁਣ ਲਓ, ਉਹ ਜਿੰਨੇ ਬੰਦੇ ਮੇਰਾ ਪ੍ਰੋਗਰਾਮ ਫੋਲੇ ਉਹਨਾਂ ਦੇ ਕੋਲੇ ਕਹਿੰਦੇ ਹੁੰਦੇ ਨੀਤਾਂ ਨੂੰ ਮੁਰਾਦਾ ਹੈ। ਤੁਸੀਂ ਖੁਸ਼ ਜ਼ਿਆਦਾ ਰਹਿਣਾ, ਝੂਠ ਨਹੀਂ ਬੋਲਣਾ, ਜਿੱਥੇ ਖਰਚਾ ਹੈਗਾ ਉੱਥੇ ਖੁੱਲ ਕੇ ਖਰਚੋ, ਇੱਥੇ ਹੀ ਆਪਦਾ ਕੰਮ ਸੈੱਟ ਕਰੋ, ਬਾਹਰ ਜਾਣ ਦਾ ਹਾਲੇ ਕੋਈ ਯੋਗ ਨਹੀਂ ਬਣਦਾ। ਜੇ ਬਾਹਰ ਜਾਣਾ ਤੇ 8ਵੇਂ ਮਹੀਨੇ ਤੋਂ ਬਾਅਦ ਕੋਸ਼ਿਸ਼ ਕਰੀ ਅਗਲੇ ਸਾਲ। ਹਾਂ, ਜੈ ਸ਼੍ਰੀ ਰਾਮ। 2017 'ਚ ਜੈ ਸ਼੍ਰੀ ਰਾਮ। ਹੈਲੋ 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 ਪੰਡਿਤ ਜੀ ਨਮਸਕਾਰ ਜੀ। ਨਮਸਕਾਰ ਜੀ। ਪੰਡਿਤ ਜੀ ਡੇਟ ਆਫ ਬਰਥ ਹੈ 12/3/1988। 12/3/1988। ਜਨਮ ਦਾ ਟਾਈਮ ਜੀ? 5:35 ਸਵੇਰ ਦੇ। ਕੀ ਪੁੱਛਣਾ ਚਾਹੁੰਦੇ ਜੀ? ਪੰਡਿਤ ਜੀ ਮੇਰਾ ਕੰਮ ਸੈੱਟ ਨਹੀਂ ਹੋ ਰਿਹਾ। ਕੀ ਕਰਦੇ ਹੋ? ਤੇ ਮੈਂ ਵਕਾਲਤ ਕਰਦਾ ਜੀ। ਕਿਹੜੀ ਜਗ੍ਹਾ ਜੀ? ਚੰਡੀਗੜ੍ਹ। ਤੇ ਜਨਮ ਮੇਰਾ ਮੁਕਤਸਰ ਸ਼ਹਿਰ ਦਾ। ਫਿਰ ਤਾਂ ਸਾਡੇ ਸ਼ਹਿਰ ਦਾ ਹੀ ਹੋ ਗਿਆ ਹੈ ਜੀ। ਜਮਾ ਤੁਹਾਡੇ ਸ਼ਹਿਰ, ਮੈਂ ਤੁਹਾਨੂੰ ਇੱਕ ਵਾਰ ਮਿਲਣ ਵੀ ਆਉਣਾ ਚਾਹੁੰਦਾ ਸੀ ਤੇ ਸਰ ਜੀ ਗਏ ਹੋਏ ਸੀ ਲੁਧਿਆਣੇ। ਅੱਛਾ ਜੀ। ਹਾਂ, ਤੁਹਾਡਾ ਸਰ ਪ੍ਰੋਗਰਾਮ ਜ਼ਰੂਰ ਦੇਖੀਦਾ। ਬਹੁਤ ਪੁਰਾਣੀ ਗੱਲ ਕਰ ਰਹੇ ਹੋ ਫਿਰ ਤੁਸੀਂ। ਹਾਂਜੀ ਹਾਂਜੀ, ਇਹ ਗੱਲ ਹੋ ਗਈ ਸਰ ਪੂਰੇ 1 ਸਾਲ ਪੁਰਾਣੀ, 9 ਮਹੀਨੇ ਪੁਰਾਣੀ। 1 ਸਾਲ ਪੁਰਾਣੀ ਤਾਂ ਮੈਂ ਲੁਧਿਆਣੇ ਬੈਠਾ ਆ। ਹਾਂਜੀ ਸਰ, ਉਦੋਂ ਅਸੀਂ ਆਉਣਾ ਸੀ ਤੁਹਾਡੇ ਕੋਲ, ਜਾਣਕਾਰ ਸੀਗਾ ਉਹਨਾਂ ਦੇ ਨਾਲ ਤੁਹਾਡੇ ਕੋਲ ਆਉਣਾ ਸੀ, ਪਰ ਤੁਸੀਂ ਲੁਧਿਆਣੇ ਗਏ ਸੀ ਉਸ ਦਿਨ। ਨਹੀਂ ਨਹੀਂ, ਮੈਂ ਹੈਗਾ ਹੀ ਲੁਧਿਆਣੇ। ਅੱਛਾ ਅੱਛਾ, ਤੁਸੀਂ ਲੁਧਿਆਣੇ ਹੀ ਹੋ? ਮੁਕਤਸਰ ਵਾਲੇ ਲਿਖਿਆ ਹੋਇਆ, ਮੈਂ ਦੱਸਦਾ ਜੀ। ਹਾਂਜੀ ਹਾਂਜੀ। ਜਨਮ ਮੇਰਾ ਗੰਗਾ ਨਗਰ ਦਾ। ਅੱਛਾ ਜੀ। 71 ਦੀ ਲੜਾਈ ਤੋਂ ਬਾਅਦ ਅਸੀਂ ਆ ਗਏ ਲੁਧਿਆਣੇ। ਅੱਛਾ ਜੀ। ਦੁਨੀਆ ਭਰ ਦੀਆਂ ਮਿਹਨਤਾਂ ਕਰਕੇ ਇਸ ਮੁਕਾਮ ਤੱਕ ਪਹੁੰਚੇ। ਕੀ ਬਾਤ ਹੈ ਪੰਡਿਤ ਜੀ। ਦੂਜੇ ਨੰਬਰ ਤੇ ਕਿ ਮੇਰੀ ਹਿਸਟਰੀ ਬਾਰੇ ਕੋਈ, ਮੇਰਾ ਜਿਹੜਾ 2 ਸਾਲ ਪੁਰਾਣਾ ਪ੍ਰੋਗਰਾਮ ਦੇਖਦਾ, ਮੇਰਾ ਇੱਕ ਇੱਕ ਚੀਜ਼ ਦਾ ਰਗ ਰਗ ਦਾ ਵਾਕਫ ਹੈ। ਪੰਡਿਤ ਜੀ, ਸੀ ਸਾਡਾ ਸਾਰਾ ਪਰਿਵਾਰ ਦੇਖਦਾ ਤੁਹਾਡਾ ਪ੍ਰੋਗਰਾਮ, ਅਸੀਂ ਭਾਵੇਂ ਰੋਟੀ ਨਾ ਬਣਾਈਏ ਤੁਹਾਡਾ ਪ੍ਰੋਗਰਾਮ ਜ਼ਰੂਰ ਦੇਖਦੇ ਹਾਂ। ਤੇ ਮੇਰੀਆਂ ਗੱਲਾਂ ਵੀ ਤੁਹਾਨੂੰ ਪਤਾ ਹੈ? ਬਿਲਕੁਲ। ਜਿਹੜਾ ਇਨਸਾਨ ਆਪਦੀ ਬੈਕ ਹਿਸਟਰੀ ਭੁੱਲ ਜੂਗਾ ਨਾ, ਉਹ ਜ਼ਿੰਦਗੀ 'ਚ ਕਾਮਯਾਬ ਨਹੀਂ ਹੋ ਸਕਦਾ। ਬਿਲਕੁਲ ਪੰਡਿਤ ਜੀ। ਠੀਕ ਹੈ ਜੀ। ਅਸੀਂ ਤੁਹਾਡੇ ਤੋਂ ਬਹੁਤ ਪ੍ਰਭਾਵਿਤ ਹਾਂ, ਬਹੁਤ ਜ਼ਿਆਦਾ, ਸਾਡਾ ਸਾਰਾ ਪਰਿਵਾਰ। ਅੱਛਾ ਜੀ। ਦੂਜੇ ਨੰਬਰ ਤੇ ਇਹ ਹੈ ਕਿ ਵੀਰ ਜੀ, ਜਿਹੜਾ ਵੀ ਬੰਦਾ ਤੁਹਾਡੇ ਕੋਲ ਆ ਕੇ ਬਹਿ ਜੇ, ਹਾਂਜੀ, ਕੋਈ ਵਕੀਲ ਨੂੰ ਤੁਸੀਂ ਰਹਿ ਦੇ ਦਿਓ, ਹਾਂਜੀ, 20 ਪੁਆਇੰਟ ਇੱਕ ਉੱਥੇ ਬੋਲਣਾ ਜਾ ਕੇ, ਹਾਂਜੀ, ਜੇ ਉਹ ਕੇਸ ਨਾ ਜਿੱਤੇ ਮੈਨੂੰ ਫੜ ਲਿਓ ਆ ਕੇ, ਤੇ ਜਿਹੜਾ ਤੁਸੀਂ ਬੋਲਦੇ ਤੁਹਾਡਾ ਤੁਸੀਂ ਪਿੱਛੇ ਹੋ ਜਾਂਦੇ। ਹਾਂਜੀ। ਇੱਕ ਕੜਾ ਪਾਣਾ ਬਗੈਰ ਜੋੜ ਤੋਂ। ਠੀਕ ਹੈ ਜੀ। ਸੋਨੇ ਤੇ ਤਾਂਬੇ ਦੀ ਮੇਖ ਲਾਣੀ ਹੈ। ਠੀਕ ਹੈ ਜੀ। ਇੱਕ ਤੁਹਾਡੇ ਮਾਂ ਬਾਪ ਨੇ ਤੁਹਾਨੂੰ ਜ਼ਰੂਰਤ ਤੋਂ ਵੱਧ ਸਮਾਨ ਦਿੱਤਾ ਹੈ। ਠੀਕ ਹੈ ਜੀ, ਬਿਲਕੁਲ। ਮੈਂ ਇੱਕ ਗੱਲ ਕਰਦਾ ਹੁੰਦਾ, ਹਾਂਜੀ, ਹਰ ਮਾਂ ਬਾਪ ਨੂੰ, ਹਾਂਜੀ, ਕੁਰਸੀ ਵਾਲੇ ਨੂੰ ਕੁਰਸੀ, ਹਾਂਜੀ, ਪਿਆਰ ਵਾਲੇ ਨੂੰ ਪਿਆਰ, ਹਾਂਜੀ, ਛਿੱਤਰ ਵਾਲੇ ਨੂੰ ਛਿੱਤਰ, ਬਿਲਕੁਲ ਜੀ, ਜੇ ਟਾਈਮ ਸਿਰ ਤੁਸੀਂ ਦੇ ਦੋਗੇ ਜ਼ਿੰਦਗੀ 'ਚ ਮਾਰ ਨਹੀਂ ਖਾਓਗੇ। ਬਿਲਕੁਲ ਪੰਡਿਤ ਜੀ। ਤੁਹਾਨੂੰ ਤੁਹਾਡੇ ਮਾਂ ਬਾਪ ਨੇ ਪਿਆਰ ਬੜਾ ਕੀਤਾ। ਬਿਲਕੁਲ ਜੀ। ਰੁਪਈਏ ਦੀ ਬਜਾਏ 2 ਰੁਪਏ ਦਿੱਤੇ ਹੈ। ਬਿਲਕੁਲ ਜੀ। ਇਸ ਕਰਕੇ ਤੁਹਾਡੇ ਦਿਮਾਗ ਤੇ ਬੋਝ ਘੱਟ ਹੈ।
ਬਿਲਕੁਲ ਜੀ। ਤੁਸੀਂ ਸਭ ਤੋਂ ਪਹਿਲੇ ਇੱਕ ਗੱਲ ਮੇਰੀ ਸੁਣੋ। ਹਾਂਜੀ ਪੰਡਿਤ ਜੀ। ਜਦੋਂ ਮਾਂ-ਬਾਪ ਬੱਚੇ ਨੂੰ ਕਹਿੰਦੇ ਜਾ ਭਾਜਿਆ ਕਰੋ, ਹਾਂਜੀ, ਉਹ ਜਿੰਨੇ ਮੇਰੇ ਵਰਗੇ ਬੰਦੇ ਜਾਂ ਕੁਛ ਵੀ ਹੈ, ਹਾਂਜੀ, ਜ਼ੀਰੋ ਤੋਂ ਸਟਾਰਟ ਹੁੰਦੇ ਨਾ ਜਿਹੜੇ ਬੰਦੇ, ਹਾਂਜੀ, ਉਹਨਾਂ ਨੂੰ ਕਦਰ ਵੀ ਪਤਾ ਹੁੰਦਾ, ਉਹਨਾਂ ਨੂੰ ਅੱਗੇ ਫਾਈਟ ਕਰਨ ਦਾ ਵੀ ਪਤਾ ਹੁੰਦਾ ਔਰ ਹਰ ਚੀਜ਼ ਦਾ ਤਜਰਬਾ ਹੋ ਜਾਂਦਾ। ਬਿਲਕੁਲ ਜੀ। ਐਸੇ ਕਰਕੇ ਇੱਕ ਤਾਂ ਤੁਸੀਂ ਚੀਜ਼ਾਂ ਇਹ ਕਰੋ, ਇੱਕ ਤੁਸੀਂ ਟੁੱਟੀ ਹੋਈ ਕੁਰਸੀ ਮੇਜ਼ ਘਰ 'ਚ ਨਹੀਂ ਰੱਖਣਾ। ਇੱਕ ਪੰਡਿਤ ਜੀ, ਮੈਂ ਬਾਹਰ ਬਣ ਜਾਣਾ ਚਾਹੁੰਦਾ, ਮੇਰੇ ਬਾਹਰ ਦਾ ਯੋਗ ਬਣ ਸਕਦਾ? ਇੱਕ ਗੱਲ ਮੇਰੀ ਸੁਣੋ। ਹਾਂਜੀ। ਗੱਲ ਤੁਹਾਡੇ ਵਾਲੀ ਵੀ ਸਹੀ ਹੈ ਤੇ ਹੁਣ ਮੇਰੀ ਇੱਕ ਗੱਲ ਸੁਣ ਲਓ। ਹਾਂਜੀ। ਸਭ ਤੋਂ ਜ਼ਿਆਦਾ ਪੈਸਾ ਕਮਾਇਆ ਵਕੀਲਾਂ ਨੇ। ਹਾਂਜੀ। ਮੇਰੀ ਗੱਲ ਗਲਤ ਹੈ ਕਿ ਸਹੀ ਹੈ? ਬਿਲਕੁਲ ਸਹੀ ਪੰਡਿਤ ਜੀ। ਦੂਜੇ ਨੰਬਰ ਤੇ ਕਦੇ ਕਿਸੇ ਬੰਦੇ ਨੇ ਆ ਕੇ ਵਕੀਲ ਨਾਲ ਲੜਿਆ ਨਹੀਂ ਹੋ। ਹਾਂਜੀ। ਮੇਰਾ ਕੇਸ ਹਾਰ ਗਿਆ ਜਾਂ ਮੇਰੇ ਤੋਂ ਪੈਸੇ ਵੱਧ ਲੈ ਲਏ। ਹਾਂਜੀ। ਹੁਣ ਹਰ ਇੱਕ ਬੰਦੇ ਨੂੰ ਪਤਾ ਕੀ ਹੋਇਆ ਪਿਆ? ਹਾਂਜੀ। ਜਿਹੜੀ ਕੰਮ ਦੀ ਸ਼ਕਤੀ ਸੀ ਨਾ, ਹਾਂਜੀ, ਹਰ ਇੱਕ ਬੰਦੇ ਦੀ ਸਵੇਰੇ ਹੁੰਦੇ ਸੀ, ਮੈਂ ਕੱਲ ਮੈਂ ਆ ਕਰਨਾ, 15 ਦਿਨਾਂ ਬਾਅਦ ਮੈਂ ਗੱਡੀ ਲਿਆਉਣੀ ਹੈ, 1 ਸਾਲ ਬਾਅਦ ਮੈਂ ਮਕਾਨ ਖੜਾ ਕਰ ਦੇਣਾ। ਹਾਂਜੀ। ਅੱਜ ਉਸ ਬੰਦੇ ਦੀ ਸੋਚ ਸਾਰੀ ਜ਼ੀਰੋ ਹੋ ਗਈ। ਹਾਂਜੀ। ਉਹਨੂੰ ਇਹ ਹੋ ਗਿਆ ਵੀ ਪਤਾ ਨਹੀਂ ਕਦੋਂ ਪੈਸੇ ਕਮਾ ਕੇ ਤੇ ਰੱਬ ਰੱਦ ਸੁਣਿਆ ਟੀਵੀ ਤੇ ਆ ਜਾਣਾ ਵੀ ਸਭ ਕੁਝ ਖਤਮ ਤੁਹਾਡਾ। ਬਿਲਕੁਲ ਪੰਡਿਤ ਜੀ। ਐਸ ਕਰਕੇ ਹਰ ਇੱਕ ਬੰਦੇ ਦੀ ਮਨ ਦੀ ਚਾਹਤ ਖਤਮ ਹੋ ਗਈ। ਬਿਲਕੁਲ ਪੰਡਿਤ ਜੀ। ਮੇਰੀ ਜ਼ਿੰਦਗੀ ਦੇ ਵਿੱਚ ਮੈਂ ਜ਼ਿਆਦਾ ਕੰਮ ਕਰਨ ਲੱਗਿਆ ਆ। ਹਾਂਜੀ। ਔਰ ਮੇਰੀ 50 ਸਾਲ ਦੀ ਉਮਰ ਹੋ ਗਈ। ਹਾਂਜੀ। ਔਰ ਮੈਂ 8 ਸਾਲ ਦੀ ਉਮਰ ਤੱਕ ਕੰਮ ਕਰਨ ਲੱਗਿਆ ਹੋਇਆ। ਕੀ ਬਾਤ ਹੈ ਪੰਡਿਤ ਜੀ। ਔਰ ਮੈਂ ਆਪਦੀ ਉਮਰ ਦੇ ਵਿੱਚ 1 ਸਾਲ 1 ਮਹੀਨਾ ਤੇ ਜਿਹੜੇ ਆ 5-7 ਦਿਨ ਨਿਕਲੇ ਆ ਨਾ, ਹਾਂਜੀ, ਇਹ ਸਭ ਤੋਂ ਮਾੜੇ ਦੇਖੇ ਕੰਮ 'ਚ। ਅੱਛਾ ਜੀ। ਮੈਂ ਕਿਸੇ ਕੰਟਰੀ 'ਚ ਰਹਿ ਆ, ਹਾਂਜੀ, ਚਾਹੇ ਮੈਨੂੰ ਉੱਥੇ ਬੱਠਲ ਚੱਕਣਾ ਪੈ ਗਿਆ, ਮੈਂ ਡਿਊਟੀ ਨਹੀਂ ਛੱਡੀ ਆਪਦੀ। ਕੀ ਬਾਤ ਹੈ ਪੰਡਿਤ ਜੀ। ਹੁਣ ਕਿਹਦੇ ਪਿੱਛੇ ਕਮਾਈਏ, ਕਿੱਧਰ ਜਾਈਏ, ਸਭ ਕੁਝ ਬੰਦ ਹੋਇਆ ਪਿਆ। ਬਿਲਕੁਲ ਪੰਡਿਤ ਜੀ, ਅੱਜ ਕੱਲ੍ਹ ਤੱਕ ਬਹੁਤ ਬਿਲਕੁਲ ਬੰਦ ਹੋਇਆ ਪਿਆ ਸਭ ਕੁਝ। ਔਰ ਜੇ ਆਪਾਂ ਕਹਿ ਦਈਏ ਕਿ ਠੀਕ ਹੋ ਜਾਊਗਾ, ਕਿਉਂਕਿ ਨਹੀਂ ਹੋਣਾ। ਹਾਂਜੀ। ਕਿਉਂਕਿ ਇੱਕ ਹਿੰਦੁਸਤਾਨ ਹੈ। ਹਾਂਜੀ। ਇੱਕ ਸਿਸਟਮ ਹੋਣਾ ਚਾਹੀਦਾ, ਮੈਂ ਕਹਿ ਕੇ ਜਾਣਾ ਨਾ, ਜਦੋਂ ਬੰਦੇ ਦੀ 60 ਸਾਲ ਦੀ ਉਮਰ ਹੋ ਜੇ, ਹਾਂਜੀ, ਉਹਦਾ ਦਿਮਾਗ ਨਹੀਂ ਕੰਮ ਕਰਦਾ, ਚਾਹੇ ਜੋ ਮਰਜ਼ੀ ਕਹਿ ਲਓ ਤੁਸੀਂ। ਹਾਂਜੀ। ਹੁਣ ਫੌਜ ਦੇ ਵਿੱਚ ਬੰਦੇ ਨੂੰ ਕਿਉਂ ਟਾਈਮ ਸਿਰ ਰਿਟਾਇਰ ਕਰ ਦਿੰਦੇ ਆ? ਹਾਂਜੀ, ਕਿਉਂਕਿ ਉਹਨਾਂ ਦੀ ਇੱਕ ਉਮਰ ਹੁੰਦੀ ਲੜਨ ਦੀ। ਹਾਂਜੀ ਹਾਂਜੀ। ਤੇ ਜਿਹੜੇ ਅਫੀਸਰ ਹੁੰਦੇ ਆ, ਹਾਂਜੀ, ਉਹ ਤਜਰਬੇ ਨਾਲ ਲੜਦੇ ਆ। ਹਾਂਜੀ। ਹੁਣ ਤੁਹਾਡੇ ਕੋਲ ਸਿਆਣਾ ਵਕੀਲ ਹੋਊਗਾ ਨਾ, ਹਾਂਜੀ, ਉਹ ਤੁਹਾਨੂੰ ਗਾਲ ਨਹੀਂ ਕੱਢੂਗਾ। ਬਿਲਕੁਲ ਜੀ। ਉਹ ਹੱਥੋਪਾਈ ਨਹੀਂ ਕਰੂਗਾ। ਹਾਂਜੀ। ਉਹ ਤੁਹਾਡੀ ਸ਼ਿਕਾਇਤ ਕਰੂਗਾ, ਕਲਮ ਦੀ ਮਾਰ ਮਾਰੂਗਾ। ਬਿਲਕੁਲ ਪੰਡਿਤ ਜੀ। ਜਿਹੜੇ ਉਮਰ 25 ਦੇ ਮੁੰਡੇ ਹੁੰਦੇ, 30-35 ਸਾਲ ਦੇ, 25 ਸਾਲ ਦੇ, ਹਾਂਜੀ, ਉਹਨੇ ਮਾਂ ਭੈਣ ਦੀ ਇੱਕ ਕਰਨੀ ਹੈ, ਬਟਨ ਖੋਲ ਕੇ ਕਹਿਣਾ ਆ ਜਾ ਲੜ ਲੈ। ਬਿਲਕੁਲ ਪੰਡਿਤ ਜੀ। ਸਹੀ ਹੈ ਕਿ ਗਲਤ ਹੈ? ਤੁਸੀਂ ਵੀਰ ਜੀ ਬਹੁਤ ਵਧੀਆ ਬੰਦੇ ਹੋ। ਹਾਂਜੀ। ਵਕਾਲਤ 'ਚ ਵੀ ਸੈੱਟ ਹੋ ਜਾਓਗੇ, ਬਾਹਰ ਜਾਣ ਦਾ ਹਾਲੇ ਨਾ ਸੋਚੋ। ਹਜੇ ਨਾ ਸੋਚਿਆ ਜੀ। ਠੀਕ ਹੈ ਜੀ, ਤੁਸੀਂ ਇੱਕ ਵਾਰੀ ਮੈਨੂੰ ਆਣ ਕੇ ਮਿਲੋ। ਜ਼ਰੂਰ ਮਿਲੂਗਾ ਪੰਡਿਤ ਜੀ। 2018 ਦੇ ਵਿੱਚ ਤੁਸੀਂ ਸੈੱਟ ਹੋਗੇ ਬਾਹਰ ਜਾ ਕੇ। ਠੀਕ ਹੈ ਜੀ। ਜੇ ਤੁਸੀਂ 2017 ਤੋਂ ਪਹਿਲੇ ਜਾਓਗੇ, ਹਾਂਜੀ, ਤੁਹਾਡੇ ਪੈਸੇ ਮਰ ਜੂਗੇ। ਠੀਕ ਹੈ ਪੰਡਿਤ ਜੀ। ਜੇ ਤੁਹਾਡੇ ਦੋਸਤ ਨੂੰ ਕਿਸੇ ਨੂੰ ਵੀ ਪੈਸੇ ਦਿੱਤੇ, ਤੁਹਾਨੂੰ ਵਾਪਸ ਮਿਲ ਜਾ, ਮੇਰੇ ਕੋਲੇ ਆ ਜਿਓ। ਪੰਡਿਤ ਜੀ ਉਪਾਏ ਮੈਂ 2 ਹੀ ਕਰਨੇ, ਇੱਕ ਪਲਾਸਟਿਕ ਕਾ ਰਿੰਗ ਰੱਖਣਾ ਤੇ ਕੜਾ ਪਾਣਾ। ਇੱਕ ਕੜਾ ਪਾਣਾ ਤੇ ਕਿਸੇ ਨੂੰ ਪੈਸੇ ਉਧਾਰ ਦੇਣੇ ਨੇ, ਤੁਹਾਨੂੰ ਪੈਸੇ ਨਹੀਂ ਮਿਲਦੇ ਵਾਪਸ। ਬਿਲਕੁਲ ਨਹੀਂ ਮਿਲਦੇ ਪੰਡਿਤ ਜੀ। ਤੇ 1 ਚਾਂਦੀ ਦਾ ਛੱਲਾ ਪਾਣਾ ਬਗੈਰ ਜੋੜ ਤੋਂ। ਠੀਕ ਹੈ ਪੰਡਿਤ ਜੀ, ਅੱਜ ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ, ਮੇਰੀ ਤਾਂ ਜ਼ਿੰਦਗੀ ਦੀ ਰੀਚ ਪੂਰੀ ਹੋ ਗਈ ਪੰਡਿਤ ਜੀ ਅੱਜ। ਦੇਖੋ ਜੀ, ਇਹ ਵੀ ਸਾਡਾ ਪ੍ਰੋਗਰਾਮ ਜਿਹੜਾ ਹੈ ਨਾ, ਜਿੱਦਾਂ ਨਾ ਕਹਿੰਦੇ ਹੁੰਦੇ ਨਾ, ਹਫ਼ਤਾ ਵਿੱਚ ਨਾ ਗੱਲ ਹੋ ਗਈ ਤੇ ਲੋਕਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ। ਪੰਡਿਤ ਜੀ ਮੇਰੀ ਤਾਂ ਮੈਂ ਖੁਸ਼ੀ ਦੱਸ ਨਹੀਂ ਸਕਦਾ, ਮੈਂ ਸੈਲੀਬ੍ਰੇਟ ਕਰੂੰਗਾ। ਔਰ ਮੈਂ ਇਹ ਚਾਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਜਿਸਦੀ ਕੋਲ ਲੱਗਦੀ ਉਹ ਤਰਸਦੇ ਆ। ਹਾਂਜੀ। ਪਰ ਇਹ ਆ ਵੀ ਚਲੋ ਬਹੁਤ ਵਧੀਆ ਹੋ ਗਿਆ, ਜੈ ਸ਼੍ਰੀ ਰਾਮ। ਹੈਲੋ। ਹੈਲੋ, ਸਤਿ ਸ਼੍ਰੀ ਅਕਾਲ ਪੰਡਿਤ ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਪੁੱਛਣਾ ਚਾਹੁੰਦੇ ਹੋ? ਹਾਂਜੀ ਪੰਡਿਤ ਜੀ, ਮੈਂ ਦਿੱਲੀ ਤੋਂ ਬੋਲਦੀ ਹਾਂ ਜੀ। ਮੈਂ ਆਪਣੀ ਭੈਣ ਬਾਰੇ ਪੁੱਛਣਾ ਚਾਹੁੰਦੀ ਹਾਂ, ਉਹਦੇ ਵਿਆਹ ਦੇ ਬਾਰੇ। ਉਹਦੀ ਜਨਮ ਤਰੀਕ ਹੈਗੀ ਹੈ 31 ਦਸੰਬਰ 1987। ਜਨਮ ਦਾ ਟਾਈਮ 7:30 ਸਵੇਰ ਦਾ ਟਾਈਮ, ਤੇ ਜਨਮ ਸਥਾਨ ਹੈਗਾ ਗੁਰਦਾਸਪੁਰ, ਪੰਜਾਬ। ਅੱਛਾ ਜੀ। ਲੜਕੀ ਕੀ ਕਰ ਰਹੀ ਹੈ ਹੁਣ? ਲੜਕੀ ਵੈਸੇ ਪ੍ਰਾਈਵੇਟ ਜੋਬ ਕਰ ਰਹੀ ਹੈ, ਲੈਕਚਰਰ ਹੈਗੀ ਹੈ ਕਾਲਜ ਦੇ ਵਿੱਚ। ਤੇਵਾ ਮਿਲ ਕੇ ਸ਼ਾਦੀ ਕਰਨੀ ਹੈ? ਹਾਂਜੀ, ਠੀਕ ਹੈ। ਤੇਵਾ ਮਿਲ ਕੇ ਸ਼ਾਦੀ ਕਰਨੀ ਹੈ, ਸੌਂਫ ਜ਼ਿਆਦਾ ਖਾਣੀ ਹੈ। ਹਾਂਜੀ। ਇਹਨੇ ਖਿਜਣਾ ਨਹੀਂ ਜ਼ਿਆਦਾ, ਠੀਕ ਹੈ। ਜਿੱਥੇ ਵੀ ਇਸ ਬੱਚੇ ਦੀ ਸ਼ਾਦੀ ਕਰਨੀ ਹੈ, ਸਿੰਪਲ ਕਰਨੀ ਹੈ, ਠੀਕ ਹੈ। ਤੇ ਪੰਡਿਤ ਜੀ, ਕਦੋਂ ਹੋਏਗਾ ਤਾਂ ਵਿਆਹ ਕਰੋ ਤਾਂ ਹੋਣ ਦੇ ਚਾਂਸਿਸ ਹੈ? ਵਿਆਹ ਦਾ ਚਾਂਸ ਜਿਹੜਾ ਹੈ, ਹਾਂਜੀ, 2000 ਵੈਸੇ ਤਾਂ ਜੇ ਬਾਹਰ ਕਰਨਾ ਚਾਹੁੰਦੇ ਹੋ,
ਫਿਰ ਤਾਂ ਬੜੀ ਜਲਦੀ ਹੋ ਜਾਊਗਾ, ਨਹੀਂ ਤਾਂ ਅਗਲੇ ਸਾਲ ਦੇ 10ਵੇਂ ਮਹੀਨੇ ਤੋਂ ਬਾਅਦ। ਜੇ ਫੋਰਨ ਕਰਨਾ ਚਾਹੁੰਦੇ ਹੋ ਤਾਂ ਤਿਆਰੀ ਹੈ। ਜੈ ਸ਼੍ਰੀ ਰਾਮ। ਇਸੇ ਤਰ੍ਹਾਂ ਮੈਂ ਦੱਸਣਾ ਚਾਹੁੰਦਾ ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਕੱਲ੍ਹ ਅਸੀਂ ਲੁਧਿਆਣੇ ਨਹੀਂ ਮਿਲਣਾ, ਜਿਨ੍ਹਾਂ ਨੇ ਵੀ ਸਾਨੂੰ ਮਿਲਣ ਆਉਣਾ। ਪਰਸੋਂ ਦੀ ਸਾਡੀ ਅਪੁਆਇੰਟਮੈਂਟ ਹੈਗੀ ਆ ਦਿੱਲੀ ਦੀ, ਉਸ ਤੋਂ ਬਾਅਦ ਅਸੀਂ 3 ਤਰੀਕ ਨੂੰ ਲੁਧਿਆਣੇ ਬੈਠਣਾ ਹੈ। 2 ਤਰੀਕ ਤੱਕ ਸਾਡੀ ਬੈਠਣ ਦੀ ਛੁੱਟੀ ਲੁਧਿਆਣੇ ਰਹੂਗੀ। ਕਿਸੇ ਨੇ ਸਾਡੇ ਆਫਿਸ ਮਿਲਣਾ, ਕੋਈ ਕੰਮ ਹੈ, ਉਹ ਸਾਡੇ ਬੱਚਿਆਂ ਤੋਂ ਕੁਛ ਸਮਝ ਨਾਲ ਲੜਕੇ ਸਾਡੇ ਬੈਠੇ ਹੈ। ਅੱਜ ਸਾਡਾ ਪ੍ਰੋਗਰਾਮ ਸਮਾਪਤ ਹੋ ਰਿਹਾ, ਕੱਲ੍ਹ ਇਸੇ ਚੈਨਲ 'ਤੇ ਫਿਰ ਮਿਲਾਂਗੇ। ਅੱਜ ਸਾਨੂੰ ਦੋ ਇਜਾਜ਼ਤ। ਜੈ ਸ਼੍ਰੀ ਰਾਮ।